जस टीवी वेख रहे तमाम दर्शकों का स्वागत है। मैं हाँ गगनदीप चौहान, तुम वेख रहे हो टू द पॉइंट। टू द पॉइंट विच अजकल उस प्रोग्राम की जरा बीते दिन हो चुका है अमरीका के ह्यूस्टन के, पर उस प्रोग्राम तो जो सवाल उठते हैं उस सवाल के सब तो अहम गल जी पूछी जा रही है और जो सारे मुल्क में खास करके बीजेपी कह रही है कि विरोधी धिर सवाल चुक रहे हैं, इसका सवाल नहीं चुक रहे, पर विरोधी धिर जो सवाल चुक रही ने वो बड़ा जायज़ हैगा। और सवाल यह है कि मोदी का ट्रंप सरकार वाला कार्ड क्यों? अज बहस क्यों कर रहे हैं थोड़ा दस देने, बहस की वजह की हैगी है मोदी या प्रचारक, इस मुद्दे से असी बहस कर रहे हैं। ह्यूस्टन च पीएम मोदी ने जड़े नारे लाए थे उस तो बाद सियासत पक गई है। अब की बार ट्रंप सरकार कह के विरोधियों के निशाने ते आए ने मोदी, तो ट्रंप का स्वागत करद मोदी ने अंग्रेजी तकरीर दौरान नारा दिता सी। मोदी के नारे से कांग्रेस का तिखा हमला है, कहा विदेश नीति की उलंघना की है नरेंद्र मोदी ने प्रधानमंत्री वजों। कांग्रेस के आगू आनंद शर्मा ने लगातार ट्वीट किए तो इसको गलत दसिया, मोदी ने भारत की दखल ना देने की नीति रणनीति का उलंघन किया, यानी अंदरूनी जिहड़ी चोणां हुंदियां ने किसी मुल्क की उस भारत दखल नहीं दिंदा, यह विदेश नीति है भारत की, इसका उलंघन किया नरेंद्र मोदी ने, कहा आनंद शर्मा ने। ये सवाल जड़े ने और सवाल जिहड़ा हैगा इस सब के विचाले जिहड़ा सब तो वड्डा सवाल हैगा उसनों समझण की कोशिश करांगे, पर इन्हां मुद्दे ते असीं अज बहस करांगे, इन्हां मुद्दे ते चर्चा करांगे, समझण की कोशिश करांगे कि जो तकरीर उत्थे पड़ी गई अंग्रेजी भी जो तकरीर पढ़ते हैं अंग्रेजी तो हिंदी भी जो जाते हैं कि कोई बदलाव जिहड़ा हैगा वह आ जाता है, इसनों समझण की कोशिश करांगे। पर कहा की गया ये थोड़ा सब तो पहले सुनाने कि दोवें आगुआ ने किस किस तरीके अपने विचार जिहड़े सीगे वो जाहिर किए ने उस मंच से ह्यूस्टन दे विच। अमेरिका में 9/11 हो या मुंबई में 26/11 हो, उसके साजिशकर्ता कहां पाए जाते हैं? साथियों, अब समय आ गया है कि आतंकवाद के खिलाफ और आतंकवाद को बढ़ावा देने वालों के खिलाफ निर्णायक लड़ाई लड़ी जाए। Today we honor all of the brave American and Indian military service members who work together to safeguard our freedom. We stand proudly in defense of liberty and we are committed to protecting innocent civilians from the threat of radical Islamic terrorism. Have connected well with President Trump. The words of candidate Trump. Ab ki baar Trump sarkar. अमरीका में प्रधानमंत्री इस तो पहला भी गए हैं और इस तो बाद भी अगे भी उन्होंने दौरे होंगे रहेंगे, पर इस दौरे दौरान जो बयान दिता गया जो जुमला जो इस्तेमाल किया गया इससे सवाल है और सवाल जोड़ा अं पूछा इसको समझने की कोशिश करा कि जो इन्ना वाला प्रोग्राम से अमरीका के ह्यूस्टन में हाउडी मोदी द ट्रंप कार्ड आखिर की। खास पैनल साढ़े मौजूद है, उस पैनल के तारुफ करवा देने साढ़े प्रोफेसर मनजीत सिंह पोलीटिकल एनलिस्ट साढ़े मौजूद ने। मनजीत सिंह जी बहुत बहुत स्वागत है थोड़े चर्चा के। मलविंदर कंग बीजेपी के प्रतिनिधि वजू साढ़े मौजूद ने। कंग साहब बहुत बहुत स्वागत है थोड़े चर्चा के। मलविंदर सिंह पॉलिटिकल कमेंटेटर ने माली साहब बहुत बहुत स्वागत है थोड़े चर्चा के। सब तो पहला मलविंदर कंग जी, आरएसएस प्रचारक बनाती है, प्रचारक नूं ये दसदी है कित्थे जाके किहड़ा प्रचार करना? नहीं नहीं, किस लहजे की तुसीं गल कर रहे हो? आरएसएस मैं एक बेसिक जिहा सवाल पूछा है, आरएसएस जिन्हां नूं प्रचारक बनाती है उन्हां नूं ये दसदी है भी कित्थे जाके की प्रचार करना? नहीं, वो तो जेडे आरएसएस का जो एजेंडा है वो अपने जो वर्कर उन्होंने कहती होगी, अच्छी कोई दोहरा नहीं। मैं तो बीजेपी के स्पोक्समैन के नाते आया, नहीं नहीं बीजेपी का आरएसएस लेना देना हो सकता, मैं एज ए पंजाब बीजेपी के स्पोक्समैन के नाते आया। बीजेपी जो किसी आगू ने एक बड़ी जिम्मेदारी देती है उसने दसती है भी कितने जाके की बोलना, कोई गाइडलाइन होंगी? नहीं देखो, नैशनल जेडे इशूज हैं, क्योंकि आरएसएस को भी बड़े इंटलैक्चुअल लोग हैं नैशनल पॉलिसी च, या जिहड़े आर एस एस दे माहौल चों निकल के लोग पोलिटिकल सर्कल च आ जाते, हालांकि वो एक सोशल ऑर्गनाइजेशन है, कई उन्होंने वर्कर जिहड़े आ वो पोलिटिकल जिहड़ी ऑर्गनाइजेशनां नूं वी ज्वाइन करदे आ, तो उन्हों का आपस च रिश्ता तो रहिंदा ही है।
ਨਹੀਂ ਬੀਜੇਪੀ ਤਾਂ ਪੁੱਛ ਰਿਹਾ ਮੈਂ ਤਾਂ, ਬੀਜੇਪੀ ਜਦੋਂ ਕਿਸੇ ਨੂੰ ਭੇਜਦੀ ਹੈ ਬਾਹਰ ਵੱਡੀ ਜ਼ਿੰਮੇਵਾਰੀ ਦੇ ਕੇ ਭੇਜਦੀ ਹੈ ਜਾਂ ਕਿਸੇ ਵੀ ਵੱਡੇ ਅਹੁਦੇ 'ਤੇ ਜਿਸ ਨੂੰ ਬਿਠਾਉਂਦੀ ਹੈ ਉਹਨੂੰ ਦੱਸਦੀ ਹੈ ਤੁਸੀਂ ਵੀ ਇੱਥੇ ਆਉਂਦੇ ਹੋ, ਗਾਈਡਲਾਈਨ ਕੋਈ ਜਾਰੀ ਹੁੰਦੀ ਹੈ ਵੀ ਕਿੱਥੇ ਜਾ ਕੇ ਕੀ ਬੋਲਣਾ? ਸੁਭਾਵਿਕ ਹੈ ਕਿਸੇ ਵੀ ਔਰਗਨਾਈਜੇਸ਼ਨ ਦਾ ਕੋਈ ਨੁਮਾਇੰਦਾ ਕਿਸੇ ਵੀ ਜਗ੍ਹਾ ਜਾਂਦਾ ਹੈ ਤਾਂ ਉਹ ਤਿਆਰੀ ਨਾਲ ਹੀ ਜਾਂਦਾ ਹੈ, ਕੀ ਕਰਨ, ਕਿਸ ਏਜੰਡੇ ਨਾਲ ਜਾਣਾ ਹੈ, ਕਿਸ ਮਕਸਦ ਨਾਲ ਜਾਣਾ ਹੈ, ਇਹ ਤੇ ਸਾਰੀਆਂ ਆਰਗੇਨਾਈਜੇਸ਼ਨ ਤੇ ਲਾਗੂ ਹੁੰਦਾ ਹੈ। ਅਬਕੀ ਵਾਰ ਟਰੰਪ ਸਰਕਾਰ ਵਿਦਆਊਟ ਏਜੰਡੇ ਤੇ ਕੋਈ ਜਾਂਦਾ ਹੀ ਨਹੀਂ। ਠੀਕ, ਇਹ ਅਬਕੀ ਵਾਰ ਟਰੰਪ ਸਰਕਾਰ ਕਿਹਦਾ ਏਜੰਡਾ ਸੀ? ਨਹੀਂ ਦੇਖੋ, ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕੱਲ੍ਹ ਵਾਲੇ ਜਿਹੜੇ ਫੰਕਸ਼ਨ ਦੀ ਹੂਸਟਨ 'ਚ ਹੋਇਆ, ਇਹ ਉਹ 'ਚ ਇੱਕ ਲਾਈਨ ਬੋਲੀ ਹੈ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਅਬਕੀ ਵਾਰ ਟਰੰਪ ਸਰਕਾਰ। ਉਹ ਦੇਖੋ ਸਾਰੀ ਸਪੀਚ 'ਚੋਂ ਤੁਸੀਂ ਇੱਕ ਸ਼ਬਦ ਲਿਆ, ਜਦੋਂ ਸਾਰੀ ਸਪੀਚ ਨੂੰ ਆਪਾਂ ਡਿਸਕਸ ਕਰਾਂਗੇ ਉਹਨਾਂ ਦੀ, ਸਾਰੇ ਇਸ਼ੂਜ਼ ਨੂੰ ਡਿਸਕਸ ਕਰਾਂਗੇ, ਤਾਂ ਉਹ ਇੱਕ ਰੂਟੀਨ ਦੀ ਉਹਨਾਂ ਨੇ ਗੱਲ ਕਰਤੀ। ਕਿਉਂਕਿ ਮੈਨੂੰ ਜੋ ਲੱਗਦਾ ਹੈ ਅੱਜ ਦੁਨੀਆ 'ਚ ਜਿਹੜਾ ਟੈਰਰਿਜ਼ਮ ਹੈ ਉਹਦੇ ਖਿਲਾਫ਼ ਅਮੈਰੀਕਾ ਔਰ ਇੰਡੀਆ ਮਿਲ ਕੇ ਇਹ ਲੜਾਈ ਲੜ ਰਿਹਾ, ਕਿਉਂਕਿ 26/11 ਦਾ ਜ਼ਿਕਰ ਵੀ ਕੀਤਾ ਅਤੇ 9/11 ਜਿਹੜਾ ਅਮੈਰੀਕਾ 'ਚ ਹੋਇਆ ਉਹਦਾ ਜ਼ਿਕਰ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ। ਵੀ ਆਰ ਦਾ ਵਿਕਟਿਮ ਆਫ ਟੈਰਰਿਜ਼ਮ। ਉਸ ਟੈਰਰਿਜ਼ਮ ਨੂੰ ਦੁਨੀਆ ਦੇ ਨਕਸ਼ੇ 'ਤੇ ਇੱਕ ਉਹਦੇ 'ਚ ਚੁਣੌਤੀ ਅਗਰ ਖੜੀ ਕੀਤੀ ਹੈ ਤਾਂ ਅਮੈਰੀਕਾ ਔਰ ਭਾਰਤ ਨੇ ਮਿਲ ਕੇ ਕੀਤੀ, ਉਹ 'ਚ ਟਰੰਪ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਜਿਹੜੇ ਦੁਨੀਆ 'ਚ ਸਾਡੇ ਇਕਨੋਮਿਕ ਇਸ਼ੂਜ਼ ਹੈ ਉਹ 'ਤੇ ਵੀ ਇੰਡੀਆ ਔਰ ਅਮੈਰੀਕਾ ਮਿਲ ਕੇ ਬਹੁਤ ਸਾਰੀਆਂ ਅੱਗੇ ਵਧਣ ਵਾਲੇ ਕਦਮ ਲੈ ਰਹੇ ਆ, ਔਰ ਮੈਨੂੰ ਲੱਗਦਾ ਹੈ ਵੀ ਜਿਹੜੀ ਮੋਦੀ ਸਾਹਿਬ ਦੀ ਔਰ ਜਿਹੜੀ ਟਰੰਪ ਸਾਹਿਬ ਦੀ ਇੰਟੀਮੇਸੀ ਹੈ ਪੋਲੀਟੀਕਲ ਇਸ਼ੂਜ਼ 'ਤੇ, ਦੁਨੀਆ ਦੇ ਇਸ਼ੂਜ਼ 'ਤੇ, ਭਾਰਤ ਔਰ ਅਮੈਰੀਕਾ ਦੇ ਇਸ਼ੂਜ਼ 'ਤੇ, ਉਹਨਾਂ 'ਚ ਆਪਸ 'ਚ ਬਹੁਤ ਸਾਂਝ ਹੈ। ਉਸ ਸਾਂਝ ਨੂੰ ਇਹ ਪ੍ਰਤੀਕ ਜਿਹੜਾ ਹੈਗਾ ਮੋਦੀ ਸਾਹਿਬ ਨੇ ਅਬਕੀ ਵਾਰ ਟਰੰਪ ਸਰਕਾਰ ਦੇ ਵਿੱਚ ਦਿਖਾਇਆ। ਅਤੇ ਇਹ ਜਿਹੜੀ ਸਾਂਝ ਸੀਗੀ ਪ੍ਰੋਫੈਸਰ ਮਨਜੀਤ ਸਿੰਘ, ਜਿਹੜੀ ਗੱਲ ਮਲਵਿੰਦਰ ਸਿੰਘ ਕੰਗ ਕਹਿ ਰਹੇ ਨੇ, ਇਹਦੇ ਨਾਲ ਤੁਸੀਂ ਇਤਫਾਕ ਰੱਖਦੇ ਹੋ ਕਿ ਇਹ ਸਾਂਝ ਹੀ ਹੈਗੀ ਹੈ ਜਾਂ PM ਨੂੰ ਇਸ ਸਾਂਝ ਨੂੰ ਜਾਂ ਇਸ ਗੱਲ ਨੂੰ ਡਿਫੈਂਡ ਕਰਨ ਲਈ ਜਿਹੜਾ ਤਰੀਕਾ ਮਲਵਿੰਦਰ ਕੰਗ ਅਪਣਾ ਰਹੇ ਨੇ ਉਹ ਤੁਹਾਨੂੰ ਮਨਜ਼ੂਰ ਹੈ? ਤੁਸੀਂ ਨਾ ਜੇ ਸਾਰਾ ਕੱਲ੍ਹ ਦਾ ਫੰਕਸ਼ਨ ਦੇਖਿਆ ਹੋਵੇ ਤਾਂ ਤੁਹਾਨੂੰ ਕਈ ਗੱਲਾਂ ਮਨ ਵਿੱਚ ਅਕਰ ਕਰਦੀਆਂ। ਪਹਿਲੀ ਗੱਲ ਤਾਂ ਇਹ ਕਿ ਸਾਰਾ ਜਿਹੜਾ ਮਾਹੌਲ ਸੀ ਉੱਥੇ ਇੱਕ ਬਹੁਤ ਹੀ ਵੱਡਾ ਫੰਕਸ਼ਨ ਹੋ ਰਿਹਾ, ਜਿਹੜਾ ਬੜਾ ਇੱਕ ਗਲੈਮਰ, ਬੜੀ ਇੱਕ ਤਾੜੀਆਂ ਵੱਜ ਰਹੀਆਂ, ਆ ਗਏ ਹੋ ਗਿਆ, ਜਿਸ ਤਰ੍ਹਾਂ ਇੱਕ ਮੇਲਾ ਹੁੰਦਾ, ਫੈਸਟੀਵਲ, ਵੱਡਾ ਫੈਸਟਿਵ ਮੂਡ ਦੇ ਵਿੱਚ, ਜਾਂ ਕਿਸੇ ਦਾ ਜਿਸ ਤਰ੍ਹਾਂ ਕੋਈ ਵੱਡਾ ਜਨਮਦਿਨ ਮਨਾਉਣਾ ਹੁੰਦਾ। ਔਰ ਇਹ ਸਾਰੇ ਇਕੱਠ ਨੂੰ ਦੋ ਬੰਦਿਆਂ ਦੇ ਪਿੱਛੇ ਰਾਜਨੀਤਿਕ ਛੱਜ ਬੰਨਿਆ ਹੋਇਆ ਸੀ, ਇੱਕ ਟਰੰਪ ਦਾ, ਉਹ ਵੀ ਐਜ਼ ਇੰਡੀਵਿਜੂਅਲ ਉੱਥੇ ਤਾਂ ਚੱਲਦਾ ਕਿਉਂਕਿ ਉੱਥੇ ਪ੍ਰੈਜ਼ੀਡੈਂਟ ਕੋਲੋਂ ਬੜੀਆਂ ਪਾਵਰਸ ਹੁੰਦੀਆਂ। ਦੂਜੇ ਪਾਸੇ ਸਾਡੇ ਮੋਦੀ ਜੀ, ਉੱਥੇ ਜਿੰਨਾ ਵੀ ਤੁਸੀਂ ਦੇਖੋ ਐਡਾ ਵੱਡਾ 50,000 ਲੋਕਾਂ ਦਾ ਜੋ ਇਕੱਠ ਕਲੇਮ ਕੀਤਾ ਜਾਂਦਾ, ਉੱਥੇ ਮੋਦੀ ਮੋਦੀ ਐਂ ਉਨਾਰੇ ਲੱਗ ਰਹੇ ਸੀ ਜਿਵੇਂ ਕਿਤੇ ਲਖਨਊ 'ਚ ਰੈਲੀ ਹੋ ਰਹੀ ਹੋਵੇ ਜਾਂ ਵਾਰਾਣਸੀ 'ਚ ਰੈਲੀ ਹੋ ਰਹੀ ਹੋਵੇ। ਇਸ ਤਰੀਕੇ ਨਾਲ ਇਹ ਮਤਲਬ ਸਾਨੂੰ ਪਹਿਲੀ ਗੱਲ ਤਾਂ ਤੁਹਾਨੂੰ ਫੀਲਿੰਗ ਇਹ ਆਉਂਦੀ ਹੈ ਕਿ ਇਹ ਦੋ ਦੇਸ਼ਾਂ ਦੇ ਚੁਣੇ ਹੋਏ ਜ਼ਿੰਮੇਵਾਰ ਨੁਮਾਇੰਦੇ ਸਰਕਾਰਾਂ ਦੇ ਨਹੀਂ ਗੱਲ ਕਰ ਰਹੇ, ਦੋ ਬੰਦੇ ਮਿਲ ਰਹੇ ਆ ਜਿਹੜੇ ਅਜ਼ਿਊਮ ਕਰਦੇ ਆ ਕਿ ਉਹ ਸਾਰੇ ਦੇਸ਼ ਦੇ ਲੋਕ ਉਹਨਾਂ ਦੀ ਜੇਬ ਵਿੱਚ ਆ ਜਾਂ ਉਹਨਾਂ ਦੇ ਨਾਲ ਹੈਗੇ। ਇਸ ਕਿਸਮ ਦਾ ਇੱਕ ਮਾਹੌਲ ਜਦੋਂ ਹਾਊਡੀ ਮੋਦੀ ਕਿਹਾ, ਕਹਿੰਦੇ ਜੀ ਮੋਦੀ ਤਾਂ ਕੀ ਆ ਵੀ ਸਾਰੇ ਦੇਸ਼ ਤਾਂ ਸਾਡਾ, ਇੰਡੀਆ ਇਜ਼ ਵੈਲ, ਉਹਦੇ ਫਿਰ ਕਈ ਭਾਸ਼ਾ ਦੇ ਵਿੱਚ 5-6 ਭਾਸ਼ਾ ਟ੍ਰਾਂਸਲੇਸ਼ਨ ਕਰਕੇ ਵੀ ਯੂਨਿਟੀ ਐਂਡ ਡਾਈਵਰਸਿਟੀ ਜੇ ਉਹ ਸਾਰੀ ਗੱਲ ਉਹਨਾਂ ਨੇ ਚਲਾਈ, ਉਹ ਦੱਸਣਾ ਇੱਥੇ ਦੀ ਵੀ ਜਿਹੜੀ ਹਿੰਦੀ ਭਾਸ਼ਾ ਦਾ ਠੋਸਣ ਦਾ ਉਸ ਦਾ ਵੀ ਉਹ ਜਵਾਬ ਉਸ ਗੱਲ ਦੇ ਉੱਤੋਂ ਦੇ ਰਹੇ ਸੀਗੇ। ਇਸ ਕਰਕੇ ਮੋਟੇ ਤੌਰ 'ਤੇ ਪਹਿਲੀ ਗੱਲ ਇਹ। ਦੂਜੀ ਗੱਲ ਮੈਨੂੰ ਐਂ ਲੱਗੀ ਕਿ ਟਰੰਪ ਵੀ ਇਹ ਚਾਹੁੰਦਾ ਸੀਗਾ ਸਾਰੀ ਗੱਲ ਦੇ ਵਿੱਚ ਕਿ ਉਸ ਨੂੰ ਇੱਕ ਇਲੈਕਸ਼ਨ ਦੇ ਮੋਡ ਵਿੱਚ ਰਹੇ, ਕਿਉਂਕਿ ਅਗਲੇ ਸਾਲ ਇਲੈਕਸ਼ਨ ਹੋਣੀ ਹੈ, ਉਹ ਤਾਂ ਇਲੈਕਸ਼ਨ ਤੋਂ ਪਹਿਲਾਂ ਵੀ ਜਿਹੜੀਆਂ ਡਿਸਕਸ਼ਨਾਂ ਹੋ ਰਹੀਆਂ ਉਹਨਾਂ ਦੇ ਮਿਲਣ ਤੋਂ ਪਹਿਲਾਂ ਉਹ ਵੀ ਇਹੀ ਸੀਗੀਆਂ ਕਿ ਉਸ ਕਰਕੇ, ਔਰ ਉਹਦਾ ਪਰੂਫ ਜਿਹੜਾ ਸਾਫ ਸਾਫ ਜਿਹੜਾ ਅਬਕੀ ਵਾਰ ਟਰੰਪ ਸਰਕਾਰ ਦੇ ਦਿੱਤਾ। ਪ੍ਰਧਾਨ ਮੰਤਰੀ ਦੀ ਵਰਤੋਂ ਹੋਈ, ਹੈਂਜੀ, ਪ੍ਰਧਾਨ ਮੰਤਰੀ ਦੀ ਵਰਤੋਂ ਕਰ ਲਈ ਟਰੰਪ ਨੇ? ਇਹ ਬਿਲਕੁਲ, ਮੈਂ ਕਹਿੰਦਾ ਉਹਨੇ ਆਪਣੀ ਵਰਤੋਂ ਪੂਰੀ ਕਰ ਲਈ ਹੈ, ਹੁਣ ਅਸੀਂ ਉਸ ਨੂੰ ਕਰ ਪਾਉਂਦੇ ਹਾਂ ਕਿ ਨਹੀਂ। 27 ਤਰੀਕ ਨੂੰ UNO ਦੇ ਵਿੱਚ ਜਿਹੜੀ ਜਨਰਲ ਅਸੈਂਬਲੀ ਹੈ ਉਹ ਹੁਣ ਬਾਅਦ ਵਿੱਚ ਵੇਖੂ, ਉਹ ਆਪਣਾ ਕੰਮ ਜਿਹੜਾ ਹੈ ਕਰ ਗਿਆ, ਉਹਦੇ ਹੋਰ ਐਨਰਜੀ ਦਾ, ਹੋਰ ਦਾ, ਐਕਸਪੋਰਟ ਦਾ, ਉਹ ਬਿਜ਼ਨਸਮੈਨ ਹੈਗਾ, ਉਹ ਤਾਂ ਮੋਦੀ ਜੀ ਵੀ ਮੰਨਦੇ ਆ ਕਿ ਮੇਰੇ ਨਾਲੋਂ ਜ਼ਿਆਦਾ ਤਕੜਾ ਜਿਹੜਾ ਬਾਰਗੇਨਰ ਹੈਗਾ, ਅਤੇ ਮੈਨੂੰ ਇਹਦੇ ਤੋਂ ਬਹੁਤ ਗੱਲਾਂ ਸਿੱਖਣ ਦੀ ਲੋੜ ਹੈ। ਸਭ ਤੋਂ ਜਿਹੜੀ ਮਾੜੀ ਗੱਲ, ਸਭ ਤੋਂ, ਤੁਸੀਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਹਾਂ ਔਰ ਤੁਸੀਂ ਇੱਕ ਚੁਣੀ ਹੋਈ ਗੌਰਮੈਂਟ ਦੇ ਸਮੁੱਚੇ ਦੇਸ਼ ਦੇ 130 ਕਰੋੜ ਲੋਕਾਂ ਨੂੰ ਰੀਪ੍ਰੈਜੈਂਟ ਕਰਦੇ ਪ੍ਰਧਾਨ ਮੰਤਰੀ ਹਾਂ, ਜਿਹੜਾ ਕਿ ਤੁਸੀਂ ਵੀ ਕਲੇਮ ਕੀਤਾ ਉੱਥੇ ਆਪਣੇ ਲੈਕਚਰ 'ਚ, ਫਿਰ ਤੁਹਾਨੂੰ ਕਿੰਨੇ ਕੰਨ 'ਚ ਕਹਿ ਕੇ ਭੇਜਿਆ ਸੀਗਾ ਕਿ ਤੁਸੀਂ ਜਾ ਕੇ ਕਿਸੇ ਪਾਰਟੀ ਦੇ ਨੁਮਾਇੰਦੇ ਦੀ ਕੰਪੇਨ ਕਰੋ? ਤੁਸੀਂ ਗੌਰਮੈਂਟ ਟੂ ਗੌਰਮੈਂਟ ਰਿਲੇਸ਼ਨ ਲਈ ਗਏ ਹਾਂ, ਗੌਰਮੈਂਟ ਤੁਹਾਡੇ 'ਤੇ ਖਰਚਾ ਕਰ ਰਹੀ ਹੈ, ਤੁਸੀਂ ਪ੍ਰਧਾਨ ਜੇ ਤੁਸੀਂ ਬਿਲਕੁਲ, ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਜਿਹੜਾ ਇਹਨਾਂ ਨੇ ਅਵੇਡ ਕਰਤਾ,
ਭਾਵੇਂ ਉਹ ਦੇਸ਼ ਦੇ ਅੰਦਰ ਭਾਸ਼ਣ ਹੋਣ ਮੋਦੀ ਜੀ ਦੇ, ਭਾਵੇਂ ਉਹ ਜਾ ਕੇ ਵਿਦੇਸ਼ਾਂ 'ਚ ਹੋਣ, ਇਹ ਦੇਖ ਹੀ ਗਿਆ ਕੱਲ੍ਹ, ਉਹ ਆਰਐਸਐਸ ਦੇ ਪ੍ਰਚਾਰਕ ਤੌਰ 'ਤੇ ਜ਼ਿਆਦਾ ਭਾਸ਼ਣ ਦਿੰਦੇ ਆ। ਔਰ ਐਜ਼ ਪ੍ਰਾਈਮ ਮਿਨਿਸਟਰ ਜਿੱਥੇ ਸਮੁੱਚੀਆਂ ਬਰਾਦਰੀਆਂ ਕਮਿਊਨਿਟੀਆਂ ਨੂੰ ਤੁਸੀਂ ਰਿਪ੍ਰਜੈਂਟ ਕਰਦੇ ਆ, ਉਹ ਉਹਨਾਂ ਦੇ ਮਨ ਵਿੱਚ ਨਹੀਂ ਹੁੰਦਾ ਕਿ ਮੇਰੀ ਜ਼ਿੰਮੇਵਾਰੀ ਬਿਯੋਂਡ ਆਰਐਸਐਸ ਜਾਂ ਬਿਯੋਂਡ ਬੀਜੇਪੀ ਵੀ ਹੈ। ਹੁਣ ਜਦ ਖਰਚਾ ਸਰਕਾਰ ਕਰ ਰਹੀ ਆ, ਬੀਜੇਪੀ ਵੱਲੋਂ ਤਾਂ ਨਹੀਂ ਗਏ ਹੋ, ਉਹ ਤਾਂ ਸਰਕਾਰੀ ਨੁਮਾਇੰਦੇ ਗਏ ਆ, ਤੇ ਫਿਰ ਤੁਹਾਨੂੰ ਤੁਸੀਂ ਇੱਕ ਪਾਰਟੀ ਦੀ ਕੰਪੇਨ ਕਿਵੇਂ ਕੀਤੀ, ਇਹਦਾ ਜਵਾਬ ਕੌਣ ਦੇਊਗਾ? ਪਾਰਟੀ ਕੰਪੇਨ ਕਿਉਂ ਕੀਤੀ ਇਹ ਸਵਾਲ ਦਾ। ਠੀਕ, ਮਲਵਿੰਦਰ ਮਾਲੀ, ਮੈਂ ਤੁਹਾਡੇ ਕੋਲ ਆਵਾਂਗਾ, ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ ਔਰ ਇਹ ਸਮਝਣ ਦੀ ਕੋਸ਼ਿਸ਼ ਕਰਾਂਗਾ ਕਿ ਇਹ 'ਚੋਂ ਕਦ ਕਿਸ ਦਾ ਘਟਦਾ, ਜਦੋਂ ਦੋ ਬਰਾਬਰ ਦੇ ਇੱਕ ਲੀਡਰ ਜਿਨ੍ਹਾਂ ਨੂੰ ਵੱਡੇ ਲੀਡਰ ਕਿਹਾ ਜਾਂਦਾ ਦੁਨੀਆ ਦੇ, ਉਹ ਆਪਸ ਵਿੱਚ ਇਕੱਠੇ ਹੁੰਦੇ ਨੇ, ਇੱਕ ਇਸ ਤਰੀਕੇ ਦੇ ਮਾਹੌਲ ਵਿੱਚ ਇਕੱਠੇ ਹੁੰਦੇ ਨੇ, ਔਰ ਜਦੋਂ ਉੱਥੇ ਜਾ ਕੇ ਇੱਕ ਵੱਡਾ ਲੀਡਰ ਦੂਜੇ ਦਾ ਕੈਂਪੇਨ ਕਰਨਾ ਸ਼ੁਰੂ ਕਰ ਦਿੰਦਾ, ਤਾਂ ਉਸ ਦੇ ਵਿੱਚ ਕਦ ਕਿਸ ਦਾ ਘਟਦਾ। ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਛੇਤੀ ਵਾਪਸ ਆ ਰਹੇ ਹਾਂ। ਹਾਊਡੀ ਮੋਦੀ ਜਿਹੜਾ ਪ੍ਰੋਗਰਾਮ ਸੀਗਾ ਅਮਰੀਕਾ ਦੇ ਹਿਊਸਟਨ ਵਿੱਚ, ਹਾਊਡੀ ਮੋਦੀ ਦਾ ਟਰੰਪ ਕਾਰਡ ਆਖਿਰ ਕੀ ਸੀ, ਜਿਸ ਤਰੀਕੇ ਨਾਲ ਅਬਕੀ ਵਾਰ ਟਰੰਪ ਸਰਕਾਰ ਦਾ ਇੱਕ ਜੁਮਲਾ ਜਿਹੜਾ ਸੀਗਾ, ਜੁਮਲਾ ਕਿਹਾ ਜਾਵੇ, ਨਾਰਾ ਕਿਹਾ ਜਾਵੇ, ਜਾਂ ਇੱਕ ਭਾਵਨਾਤਮਕ ਅਪੀਲ ਕਹੀ ਜਾਵੇ, ਇਸ ਨੂੰ ਜੋ ਵੀ ਨਾਂ ਦਿੱਤਾ ਜਾ ਸਕਦਾ, ਪਰ ਇਸ ਦਾ ਟਰੰਪ ਕਾਰਡ ਜਿਹੜਾ ਸੀਗਾ ਇਸ ਪੂਰੇ ਪ੍ਰੋਗਰਾਮ ਦਾ, ਉਹ ਕੀ ਸੀ ਮਲਵਿੰਦਰ ਮਾਲੀ? ਇਹ ਜਦੋਂ ਦੋ ਬਰਾਬਰ ਦੇ ਕੱਦ ਦੇ ਆਗੂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਦੁਨੀਆ ਦੇ ਬਹੁਤ ਵੱਡੇ ਆਗੂ ਨੇ, ਉਹ ਜਦੋਂ ਇਕੱਠੇ ਹੁੰਦੇ ਔਰ ਜਦੋਂ ਇਸ ਤਰ੍ਹਾਂ ਦੀ ਤਕਰੀਰ ਜਿਹੜੀ ਹੈ, ਤਕਰੀਰ ਚਲਦੀ ਚਲਦੀ ਦੇ ਵਿਚਾਲੇ ਇਸ ਤਰ੍ਹਾਂ ਦਾ ਕੋਈ ਜੁਮਲਾ ਪੇਸ਼ ਕੀਤਾ ਜਾਵੇ, ਇਸ ਨੂੰ ਅਸੀਂ ਕੀ ਸਮਝੀਏ, ਕਿਸ ਦਾ ਕੱਦ ਛੋਟਾ ਹੁੰਦਾ ਫਿਰ? ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਅਸੀਂ ਦੇਸ਼ ਦੇ ਬਾਰੇ, ਦੇਸ਼ ਦੀ ਵਿਦੇਸ਼ੀ ਨੀਤੀ ਬਾਰੇ ਗੱਲ ਕਰਦੇ ਹਾਂ, ਦੂਸਰੇ ਦੇਸ਼ਾਂ ਨਾਲ ਸੰਬੰਧਾਂ ਦੀ ਗੱਲ ਕਰਦੇ ਹਾਂ ਜੀ, ਕੌਮਾਂਤਰੀ ਤੌਰ 'ਤੇ ਵੀ ਜਾਂ ਹਰ ਇੱਕ ਦੇਸ਼ ਦੇ ਤੌਰ 'ਤੇ, ਹਰ ਇੱਕ ਨੇਤਾ ਦਾ ਕੱਦ ਆ ਜਿਹੜਾ ਬਰਾਬਰ ਦਾ, ਸ਼ਕਤੀ ਵੱਧ ਹੋਣੀ ਘੱਟ ਹੋਣੀ ਹੋਰ ਗੱਲ ਆ, ਹਰ ਇੱਕ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਿਹੜਾ, ਉਹ ਕਿਸੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹਮਰੁਤਬਾ ਬਰਾਬਰ ਆ। ਦੂਜੀ ਗੱਲ, ਠੀਕ ਆ, ਦੁਨੀਆ ਬਹੁਤ ਨੇੜੇ ਆ ਗਈ, ਆਪਸ ਦੇ ਵਿੱਚ ਦੁਨੀਆ ਬਹੁਤ ਜੁੜੀ ਹੋਈ ਆ, ਇਸ ਕਰਕੇ ਕਿਸੇ ਵੀ ਦੇਸ਼ ਦੀ ਜਿਹੜੀ ਵਿਦੇਸ਼ ਨੀਤੀ ਆ, ਉਹ ਤੁਸੀਂ ਸਮੁੱਚੇ ਦੇਸ਼ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਕਿੰਨੀ ਕਾਰਗਰਤਾ ਨਾਲ, ਕਿੰਨੇ ਵਧੀਆ ਤਰੀਕੇ ਨਾਲ ਲਾਗੂ ਕਰਦੇ ਹੋ, ਇਹਦੇ ਵਿੱਚ ਦੇਸ਼ ਦੀ ਸਫਲਤਾ ਅਤੇ ਅਸਫਲਤਾ ਦਾ ਸਵਾਲ ਜੁੜਿਆ ਹੋਇਆ। ਇਹਦੇ ਵਿੱਚ ਭਰਾਤਰੀ ਸੰਬੰਧ ਵੀ ਨੇ, ਸਿਆਸੀ ਸੰਬੰਧ ਵੀ ਨੇ, ਇਹਦੇ ਵਿੱਚ ਵਪਾਰ ਵੀ ਆ, ਇਹਦੇ ਵਿੱਚ ਸਮੁੱਚੀ ਮਨੁੱਖਤਾ ਦੀ ਭਲਾਈ ਦੀ ਗੱਲ ਆ, ਮਨੁੱਖੀ ਅਧਿਕਾਰਾਂ ਦੀ ਗੱਲ ਆ, ਇਨਸਾਨੀਅਤ ਦੇ ਭਲੇ ਦੀ ਗੱਲ ਆ। ਇਸ ਕਰਕੇ ਹਰ ਇੱਕ ਦੇਸ਼ ਦੀ ਨੀਤੀ ਦੇ ਕੁਛ ਪੈਰਾਮੀਟਰ ਸੈੱਟ ਕੀਤੇ ਹੋਏ ਨੇ, ਇਹ ਤਾਂ ਇੰਟਰਨੈਸ਼ਨਲ ਪੈਰਾਮੀਟਰ ਆ ਨਾ ਜੀ, ਵੀ ਜਦੋਂ ਵੀ ਕੋਈ ਦੋ ਦੇਸ਼ ਆਪਸ ਦੇ ਵਿੱਚ ਮਿਲਦੇ ਨੇ, ਉਹਨਾਂ ਦੇ ਨੁਮਾਇੰਦੇ ਮਿਲਦੇ ਨੇ, ਇਹਦਾ ਮਤਲਬ ਦੇਸ਼ ਮਿਲਦੇ ਨੇ, ਤਾਂ ਉਹ ਇੱਕ ਦੂਜੇ ਦੇਸ਼ ਦੀ ਅੰਦਰੂਨੀ ਰਾਜਨੀਤੀ ਦੇ ਵਿੱਚ ਦਖਲ ਨਹੀਂ ਦੇਣਗੇ। ਇਹ ਭਾਰਤ ਦੀ ਜਿਹੜੀ ਵਿਦੇਸ਼ ਨੀਤੀ, ਇਹਦਾ ਤਾਂ ਬਹੁਤ ਵੱਡਾ ਮੂਲ ਸਿਧਾਂਤ ਰਿਹਾ ਹੈ। ਤੁਸੀਂ ਇਹ ਦੇਖੋ, ਚਾਹੇ ਫੈਡਰਲ ਢਾਂਚੇ ਦੀ ਗੱਲ ਆ, ਚਾਹੇ ਈਵਨ ਜਦੋਂ ਕਸ਼ਮੀਰ ਨੂੰ ਆਪਾਂ ਵਿਸ਼ੇਸ਼ ਦਰਜਾ ਵੀ ਦਿੱਤਾ, ਉਦੋਂ ਵੀ ਵਿਦੇਸ਼ ਨੀਤੀ, ਫੌਜਾਂ ਤੇ ਕਰੰਸੀ, ਤਿੰਨ ਮਹਿਕਮੇ ਸੀ ਜਿਹੜੇ ਕੇਂਦਰ ਕੋਲੇ ਰੱਖੇ ਗਏ ਸੀ, ਜਿਹੜੇ ਸਮੁੱਚੇ ਦੇਸ਼ ਦੇ ਹਿੱਤਾਂ ਦੀ ਨੁਮਾਇੰਦਗੀ ਕਰਦੇ ਨੇ। ਤੁਸੀਂ ਇਹ ਦੇਖੋ ਜੀ, ਉੱਥੇ ਦੇ ਦੇਸ਼ ਦੇ ਨਾਗਰਿਕ ਨੇ, ਉੱਥੇ ਦੀ ਅੱਡ ਅੱਡ ਪੋਲੀਟੀਕਲ ਪਾਰਟੀਆਂ ਨੇ, ਰਿਪਬਲਿਕ ਆ ਉੱਥੇ, ਡੈਮੋਕਰੇਟਿਕ, ਆਮ ਤੌਰ 'ਤੇ ਕਿਹਾ ਜਾਂਦਾ ਵੀ ਜਿਹੜੇ ਭਾਰਤੀ ਨੇ ਉਹਨਾਂ ਦਾ ਝੁਕਾਅ ਡੈਮੋਕਰੇਟਾਂ ਵੱਲ ਵੱਧਾ, ਵੋਟਾਂ ਦੇ ਤੌਰ 'ਤੇ ਜਾਂ ਸਿਆਸੀ ਦੇ ਤੌਰ 'ਤੇ, ਪਰ ਉਸ ਮੌਕੇ ਜਾ ਕੇ ਤੁਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਇਕੱਠੇ ਹੋ ਕੇ ਉਹਨਾਂ ਨੂੰ ਪਾਰਟੀ ਦੇ ਆਧਾਰ 'ਤੇ ਵੰਡਣ ਦੀ ਤਕਰੀਬ ਕਰੋ, ਕਿਉਂਕਿ ਉੱਥੇ ਭਾਰਤੀ ਇਸ ਕਰਕੇ ਨਹੀਂ ਆਏ ਸੀ ਵੀ ਉਹ ਰਿਪਬਲਿਕ ਨੇ ਜਾਂ ਉਹ ਇਹਦੇ ਨਾਲ ਨੇ ਜਾਂ ਇਹਦੇ ਨਾਲ ਨੇ, ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸੁਨੇਹਾ ਸੁਣਨ ਆਏ ਸੀ ਵੀ ਇਹ ਸਾਨੂੰ ਮੈਸੇਜ ਕੀ ਦਿੰਦਾ, ਉਹਦੇ ਸੁਨੇਹੇ ਦੇ ਵਿੱਚ ਹੋਰ ਕੀ ਗੱਲਾਂ ਨੇ, ਚਲੋ ਆਪਾਂ ਬਾਅਦ 'ਚ ਕਰ ਲਾਂਗੇ, ਪਰ ਜਿਹੜਾ ਆਹ ਸੁਨੇਹਾ ਦਿੱਤਾ ਮਤਲਬ ਮੋਦੀ ਨੇ, ਇਹ ਸਾਡੇ ਦੇਸ਼ ਦੀ ਨੀਤੀ ਦੀ ਵੀ ਉਲੰਘਣਾ, ਵਿਦੇਸ਼ ਦੇ ਵਿੱਚ ਭਾਰਤੀਆਂ ਨੂੰ ਸਿਆਸੀ ਤੌਰ 'ਤੇ ਵੰਡਣ ਦੀ ਵੀ ਕੋਸ਼ਿਸ਼ ਹੈ ਇਹ, ਜਿਹੜਾ ਫੈਸਲਾ ਉਹਨਾਂ ਨੇ ਆਪਦੇ ਆਪ ਕਰਨਾ, ਤੁਸੀਂ ਇੱਕ ਦੇਸ਼ ਦੀ ਨੀਤੀ ਵਜੋਂ ਉਹਨਾਂ 'ਤੇ ਥੁੱਪ ਰਹੇ ਹੋ, ਅਤੇ ਇਹ ਕੱਲੀ ਐਡੀ ਗੱਲ ਨਹੀਂ, ਇਹ ਆਪਣੇ ਖਾਤਰ ਕੰਡੇ ਬੀਜਣਾ ਵੀ ਹੈਗਾ। ਹਾਂ, ਜੇ ਕੱਲ ਨੂੰ ਕੋਈ ਹੋਰ ਨੇਤਾ ਇੱਥੇ ਆ ਕੇ ਕਹੂ ਨਾ ਅਗਲੀ ਵਾਰ ਰਾਹੁਲ ਕੀ ਸਰਕਾਰ, ਤੇ ਫਿਰ ਇਹਨਾਂ ਦਾ ਮੂੰਹ ਕੀ ਹੋਊਗਾ, ਇਹਨਾਂ ਦਾ ਜਵਾਬ ਕੀ ਹੋਊਗਾ, ਜਾਂ ਕੋਈ ਨਾ ਇੱਥੇ ਆ ਕੇ ਨਾ ਵੀ ਕਹੇ, ਬਾਹਰ ਰਹਿ ਕੇ ਭਾਰਤ ਦੀ ਪੋਲਿਟਿਕਸ ਕਿਹੜੀ ਸਰਕਾਰ ਬਣਾਉਣੀ ਆ, ਕਿਹੜੀ ਹਟਾਉਣੀ ਆ, ਇਹ ਪੋਲਿਟਿਕਸ ਕਰਨ ਲੱਗ ਜੇ ਤਾਂ ਉਹਦੇ ਇੰਪਲੀਕੇਸ਼ਨ ਭਾਰਤ ਲਈ ਕੀ ਹੋਣਗੇ, ਇਹਨਾਂ ਨੂੰ ਸੋਚਣਾ ਚਾਹੀਦਾ। ਮਲਵਿੰਦਰ ਘੰਕੀ, ਅਸੀਂ ਇਹੀ ਤਿਆਰੀ ਕਰ ਰਹੇ ਹਾਂ ਕਿ ਜਦੋਂ ਅਸੀਂ ਅੱਜ ਜਾ ਕੇ ਉਹਨਾਂ ਦੀ ਸਪੋਰਟ ਕਰਾਂਗੇ ਤਾਂ ਕੱਲੂ ਉਹ ਆ ਕੇ ਵੀ ਇਨਡਾਇਰੈਕਟਲੀ ਸਾਡੀ ਸਪੋਰਟ ਕਰਨ? ਨਹੀਂ ਨਹੀਂ, ਮੈਨੂੰ ਲੱਗਦਾ ਵੀ ਇਸ ਕੰਸੈਪਟ 'ਚ ਨਹੀਂ ਉਹਨੂੰ ਦੇਖਣਾ ਦੇਖਿਆ ਜਾਣਾ। ਕਿਹੜੇ ਕੰਟੈਕਸਟ ਵਿੱਚ ਦੇਖੀ? ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ, ਮੈਂ ਇਹ ਗੱਲ ਕਹੀ ਵੀ ਇਹ ਇੱਕ ਰੂਟੀਨ ਦੀ ਗੱਲ ਹੈ, ਰੂਟੀਨ ਦੀ ਗੱਲ। ਔਰ ਪੀਐਮ ਦੇ ਉਹਦੇ ਬੈਠਾ ਸ਼ਖਸ ਕਿਵੇਂ ਮੈਂ ਰੂਟੀਨ ਦੀ ਗੱਲ ਕਹਿ ਕੇ ਕਿਵੇਂ ਟਾਲ ਸਕਦੇ ਆ ਆਪਾਂ? ਮੈਂ ਉਹ 'ਚ ਦੱਸੇ ਨਾ, ਟਰੰਪ ਔਰ ਮੋਦੀ ਸਾਹਿਬ ਦਾ ਜਿਹੜਾ ਕੰਬੀਨੇਸ਼ਨ ਹੈ, ਉਹ ਦੁਨੀਆ ਦੇ ਇਸ ਤਰ੍ਹਾਂ ਵੀ ਟੈਰਰਿਜ਼ਮ ਨਾਲ ਔਰ ਫਾਈਨੈਂਸ਼ੀਅਲ ਕ੍ਰਾਈਸਿਸ ਨਾਲ ਇਕੱਠੇ ਲੜਾਈ ਲੜ ਰਿਹਾ।
ਠੀਕ ਹੈ ਉਹ ਇਸ ਕਰਕੇ ਪਰ ਦੇ ਨਾਲ ਵੀ ਫਾਈਨੈਂਸ਼ੀਅਲ ਕ੍ਰਾਈਸਿਸ ਤਾਂ ਅਮਰੀਕਾ ਦਾ ਬਹੁਤ ਵੱਡਾ ਚੱਲ ਰਿਹਾ ਨਹੀਂ ਨਹੀਂ ਟੈਰਿਫ ਨੂੰ ਲੈ ਕੇ ਲੜਾਈ ਚੱਲ ਰਹੀ ਹੈ ਮੈਂ ਉਹੀ ਤੇ ਕਹਿ ਰਿਹਾ ਉਹਦੇ ਲਈ ਮੋਦੀ ਔਰ ਟਰੰਪ ਸਾਹਿਬ ਦਾ ਜਿਹੜਾ ਆਪਸੀ ਤਾਲਮੇਲ ਹੈ ਉਹਦੇ ਵਿੱਚ ਦੋਨਾਂ ਦੇਸ਼ਾਂ ਦਾ ਫਾਇਦਾ ਹੈ ਨਹੀਂ ਉਹਦੇ ਵਿੱਚ ਦੋਵਾਂ ਆਪਸੀ ਤਾਲਮੇਲ ਨਹੀਂ ਹੈਗਾ ਦੋਵਾਂ ਦੇ ਵਿਚਾਲੇ ਲੜਾਈ ਹੈਗੀ ਹੈ ਦੋਵਾਂ ਮੁਲਕਾਂ ਦੇ ਵਿਚਾਲੇ ਬਹੁਤ ਕਲੀਅਰ ਹੈ ਜੇ ਲੜਾਈ ਜੇ ਲੜਾਈ ਹੁੰਦੀ ਤੇ ਟਰੰਪ ਸਾਹਿਬ ਨੇ ਇੱਛਾ ਜ਼ਾਹਿਰ ਨਹੀਂ ਕਰਨੀ ਸੀ ਜਦੋਂ ਮੋਦੀ ਸਾਹਿਬ ਦਾ ਪ੍ਰੋਗਰਾਮ ਉੱਥੇ ਹੂਸਟਨ ਦੇ ਲੋਕਾਂ ਨੇ ਇੰਡੀਅਨ ਡਾਇਸਪੋਰਾ ਦੇ ਲੋਕਾਂ ਨੇ ਰੱਖਿਆ ਸੀ ਜਿਹੜਾ ਪ੍ਰੋਫੈਸਰ ਸਾਹਿਬ ਟਰੰਪ ਸਾਹਿਬ ਦੀ ਇੱਛਾ ਤਾਂ ਪੂਰੀ ਹੋਗੀ ਨਾ ਫਿਰ ਉਹ ਇੱਕ ਲਾਈਨ ਦੇ ਨਾਲ ਇੱਛਾ ਪੂਰੀ ਹੋਗੀ ਨਹੀਂ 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 ਚਲੋ ਜਿਹੜਾ ਪ੍ਰਾਈਮ ਮਿਨਿਸਟਰ ਆ ਕੇ ਕਹਿੰਦਾ ਕਿ ਟਰੰਪ ਦੀ ਸਰਕਾਰ ਬਣਨੀ ਚਾਹੀਦੀ ਹੈ ਦੇਖੋ ਇੱਛਾ ਹੀ ਸੀ ਨਾ ਦੇਖੋ ਜਿਹੜਾ ਲੋਕਾਂ ਦਾ ਜਿਹੜਾ ਪ੍ਰੋਫੈਸਰ ਸਾਹਿਬ ਕਹਿ ਰਹੇ ਨੇ ਮੋਦੀ ਮੋਦੀ ਇਹ ਤੇ ਲੋਕਾਂ ਦਾ ਜਨੂਨ ਹੈ ਲੋਕਾਂ 'ਚ ਉਹਨਾਂ ਦੀ ਪਾਪੂਲਰਿਟੀ ਹੈ ਲੋਕਾਂ 'ਚ ਉਹਨਾਂ ਦੀ ਲੋਕਪ੍ਰਿਯਤਾ ਉਹ ਇੰਡੀਆ 'ਚ ਵੀ ਆ ਬਾਹਰ ਵੀ ਆ ਉਹਦੇ 'ਚ ਮੈਨੂੰ ਲੱਗਦਾ ਵੀ ਚੰਗੀ ਗੱਲ ਹੈ ਕੋਈ ਮਾੜੀ ਗੱਲ ਨਹੀਂ ਕਿਉਂਕਿ ਅਮਰੀਕਾ 'ਚ ਬੈਠੇ ਲੋਕਾਂ ਨੂੰ ਆਪਣੇ ਪ੍ਰਾਈਮ ਮਿਨਿਸਟਰ ਤੇ ਮਾਣ ਹੈ ਇਹ ਉਹਨਾਂ ਨੇ ਦਰਸਾਤਾ ਤੇ ਪ੍ਰਧਾਨ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਨੇ ਉਹਨਾਂ ਕਿੰਨਾ ਮਾਣ ਰੱਖਿਆ ਜਦੋਂ ਉੱਥੇ ਜਾ ਕੇ ਪੋਲੀਟੀਕਲ ਉਸ ਦੇ ਵਿੱਚ ਚਲੇ ਗਏ ਉਹ ਡਿਸਕੋਰਸ ਦੇ ਵਿੱਚ ਨਹੀਂ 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 ਰਿਪਬਲਿਕਨ ਤੇ ਡੈਮੋਕ੍ਰੇਟ ਦੇ ਵਿੱਚੋਂ ਡਿਵਾਈਡ ਕਰਿਆ ਹੈ ਨਾ ਸਾਰੀ ਗੱਲ ਨੂੰ ਮੈਨੂੰ ਲੱਗਦਾ ਹੈ ਵੀ ਇਸ ਉਸ ਤਰੀਕੇ ਨਾਲ ਇਹਨੂੰ ਦੇਖਣਾ ਨਹੀਂ ਚਾਹੀਦਾ ਕਿਉਂਕਿ ਅੱਜ ਦੀ ਦੁਨੀਆ ਦੀ ਜ਼ਰੂਰਤ ਹੈ ਮੋਦੀ ਔਰ ਟਰੰਪ ਜਿਹੜੀ ਦੋਸਤੀ ਹੈ ਉਹਨੂੰ ਦੁਨੀਆ ਦੀ ਲੋੜ ਹੈ ਨਹੀਂ ਦੁਨੀਆ ਦੇ ਭਾਈਚਾਰੇ ਔਰ ਸ਼ਾਂਤੀ ਦੀ ਲੋੜ ਹੈ ਇਸ ਕਰਕੇ ਉਸ ਜਿਹੜੇ ਪਰਪੇਕਸ਼ 'ਚ ਉਸ ਕਨਸੈਪਟ 'ਚ ਇਸ ਚੀਜ਼ ਨੂੰ ਉਹਨਾਂ ਨੇ ਕਿਹਾ ਹੈ ਇਹ ਤੇ ਹਾਇ ਤੋਬਾ ਮੈਨੂੰ ਲੱਗਦਾ ਮਚਾਉਣ ਜਿਹੜੀ ਜਿਹੜੀ ਨਹੀਂ ਜਿਹੜੀ ਅਸੀਂ ਈਰਾਨ ਦੇ ਨਾਲ ਜਿਹੜੀ ਅਸੀਂ ਅੱਜ ਨਾਲ ਜਾ ਕੇ ਖੜਦੇ ਹਾਂ ਅਸੀਂ ਕਹਿੰਦੇ ਕਿ ਈਰਾਨ ਦੇ ਨਾਲ ਸਾਡਾ ਜਿਹੜਾ ਡਾਇਲੋਗ ਹੈਗਾ ਉਹ ਚੱਲਦਾ ਰਹੇਗਾ ਟ੍ਰੇਡ ਚੱਲਦਾ ਰਹੇਗਾ ਜੇ ਅਸੀਂ ਜਾ ਕੇ ਟਰੰਪ ਦੇ ਲਈ ਵੋਟਾਂ ਮੰਗਾਂਗੇ ਕੱਲ ਨੂੰ ਅਸੀਂ ਈਰਾਨ ਦੇ ਨਾਲ ਜਾ ਕੇ ਖੜ ਜਾਵਾਂਗੇ ਨਹੀਂ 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 ਈਰਾਨ ਦੇ ਪ੍ਰਤੀ ਜਿਹੜੀ ਭਾਰਤ ਦੀ ਵਿਸ਼ੇਸ਼ ਨੀਤੀ ਉਹ ਆਪਣਾ ਕੰਮ ਕਰ ਰਹੀ ਹੈ ਇਹ ਤੇ ਮੋਦੀ ਨਹੀਂ ਉਹ ਇਸ ਸਭ ਦੇ ਬਾਵਜੂਦ ਕੰਮ ਕਰੇਗੀ ਸਵਾਲ ਇਸ ਗੱਲ ਨੂੰ ਲੈ ਕੇ ਹੈ ਨਾ ਦੋ ਚੀਜ਼ਾਂ ਤੇ ਮੋਦੀ ਸਾਹਿਬ ਔਰ ਟਰੰਪ ਦੀ ਬਹੁਤ ਜਿਹੜੀ ਅੰਡਰਸਟੈਂਡਿੰਗ ਹੈ ਉਹਦਾ ਫਾਇਦਾ ਸਾਰੀ ਦੁਨੀਆ ਨੂੰ ਹੋ ਰਿਹਾ ਉਸ ਅੰਡਰਸਟੈਂਡਿੰਗ ਨੂੰ ਮੋਦੀ ਸਾਹਿਬ ਨੇ ਇਸ ਨਾਰੇ 'ਚ ਦਰਸਾਇਆ ਕਿਉਂਕਿ ਇਹ ਨਾਰਾ ਜਿਹੜਾ ਹੈ ਪਹਿਲਾਂ ਹੀ ਬੜਾ ਪਾਪੂਲਰ ਹੈ ਤੋ ਹਲਕੇ ਫੁਲਕੇ ਅੰਦਾਜ਼ 'ਚ ਇਹਨੂੰ ਲੈਣਾ ਚਾਹੀਦਾ ਹੈ ਮੈਨੂੰ ਲੱਗਦਾ ਪੀਐਮ ਦੀ ਕਿਸੇ ਗੱਲ ਨੂੰ ਜਨਤਕ ਸਟੇਜ ਤੋਂ ਕਹੀ ਗਈ ਗੱਲ ਨੂੰ ਬਹੁਤ ਹਲਕੇ ਫੁਲਕੇ ਅੰਦਾਜ਼ ਵਿੱਚ ਲੈ ਲੈਣਾ ਆਪਾਂ ਇਸ ਤੋਂ ਖੜਾ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਨਹੀਂ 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 ਇਹ ਇਲੈਕਸ਼ਨ ਸਪੀਚ ਪੀਐਮ ਇੱਕ ਸਟੇਜ ਤੇ ਜਾਂਦੇ ਨੇ ਜਿੱਥੇ 50,000 ਇੰਡੀਅਨ ਡਾਇਸਪੋਰਾ ਉਹਨਾਂ ਦੇ ਸਾਹਮਣੇ ਬੈਠਾ ਹੈ ਇਹ ਉਮੀਦ ਕਰਦਾ ਹੈ ਕਿ ਭਾਰਤ ਦਾ ਪ੍ਰਧਾਨ ਮੰਤਰੀ ਆ ਕੇ ਉਹਨਾਂ ਦੇ ਲਈ ਕੋਈ ਗੱਲ ਕਹੇਗਾ ਔਰ ਉਸਦੇ ਵਿੱਚ ਤੁਹਾਨੂੰ ਦੱਸਦੇ ਹੀ ਹੈ ਉਸਦੇ ਵਿੱਚ ਡੈਮੋਕ੍ਰੇਟ ਵੀ ਬੈਠੇ ਨੇ ਰਿਪਬਲਿਕਨਸ ਵੀ ਬੈਠੇ ਨੇ ਤੇ ਇਹ ਦੋਵੇਂ ਬੈਠੇ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਪੀਐਮ ਦਾ ਇਕੱਲਾ ਇੱਕ ਪਾਰਟੀ ਦੇ ਕੈਂਡੀਡੇਟ ਲਈ ਇਹ ਜੁਮਲਾ ਇਸਤੇਮਾਲ ਕਰਨਾ ਔਰ ਉਸਤੇ ਬੀਜੇਪੀ ਜੇ ਕਰੇ ਕਹੇ ਕਿ ਇਸ ਨੂੰ ਅਸੀਂ ਹਲਕੇ ਫੁਲਕੇ ਅੰਦਾਜ਼ ਵਿੱਚ ਲੈ ਲਈਏ ਕੱਲ ਨੂੰ ਕੋਈ ਹਲਕੇ ਫੁਲਕੇ ਅੰਦਾਜ਼ ਵਿੱਚ ਭਾਰਤ ਵਿੱਚ ਆ ਕੇ ਵੀ ਕੁਝ ਕਹੇਗਾ ਫਿਰ ਤਾਂ ਗਗਨਦੀਪ ਜੀ ਉਸ ਤੋਂ ਪਹਿਲਾਂ ਉਹਨਾਂ ਨੇ ਮੋਦੀ ਸਾਹਿਬ ਔਰ ਟਰੰਪ ਸਾਹਿਬ ਕਿਸ ਤਰ੍ਹਾਂ ਕੰਮ ਕਰ ਰਹੇ ਉਹਦੀ ਇੱਕ ਭੂਮਿਕਾ ਬਣਾਈ ਹੈ ਉਹਦੇ ਬਾਰੇ ਲੋਕਾਂ ਨੂੰ ਦੱਸਿਆ ਉਹਨਾਂ ਨੇ ਵੀ ਅਸੀਂ ਕਿਸ ਤਰ੍ਹਾਂ ਮਿਲ ਕੇ ਚੱਲ ਰਹੇ ਹਾਂ ਆਤੰਕਵਾਦ ਦੇ ਖਿਲਾਫ ਹੋਰ ਜਿਹੜੇ ਦੁਨੀਆ ਦੇ ਜਿਹੜੇ ਮਸਲੇ ਆ ਉਹਨਾਂ ਦੇ ਵਾਸਤੇ ਸਾਡੀ ਅੰਡਰਸਟੈਂਡਿੰਗ ਕਿਸ ਹੱਦ ਤੱਕ ਹੈ ਉਸ ਚੋਂ ਇਹ ਲੈਣ ਨਿਕਲੀ ਹੈ ਪੀਐਮ ਨੂੰ ਲੱਗਦਾ ਕਿ ਇਹ ਜੁਮਲੇ ਅਮਰੀਕਾ ਵਿੱਚ ਵੀ ਕੰਮ ਕਰਨਗੇ ਜਿਹੜੇ ਭਾਰਤ ਵਿੱਚ ਕੰਮ ਕਰ ਗਏ ਸੀ ਦੇਖੋ ਇਸ ਕਰਕੇ ਇਸਤੇਮਾਲ ਕਰੇ ਇਹ ਤੇ ਆਉਣ ਵਾਲਾ ਸਮੇਂ ਦੱਸੂਗਾ ਕੀ ਕੰਮ ਕਰਦੇ ਕਿ ਨਹੀਂ ਕਿਉਂਕਿ ਅਮਰੀਕਾ ਦੇ ਲੋਕਾਂ ਦਾ ਤਰੀਕਾ ਹੋਰ ਹੋ ਸਕਦਾ ਸੋਚਣ ਦਾ ਜਾਂ ਇਹ ਮੈਂ ਨਹੀਂ ਕਹਿ ਸਕਦਾ ਲੇਕਿਨ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਟਰੰਪ ਦੀ ਜਿਹੜੀ ਦੋਸਤੀ ਆ ਜਿਹੜੀ ਅੰਡਰਸਟੈਂਡਿੰਗ ਹੈ ਉਹਦਾ ਦੁਨੀਆ ਨੂੰ ਲਾਭ ਹੋ ਚਲ ਪ੍ਰੋਫੈਸਰ ਮਨਜੀਤ ਸਿੰਘ ਇਹ ਪੂਰਾ ਸਿਨੈਰੀਓ ਜਿਹੜਾ ਹੈਗਾ ਇਸ ਸਿਨੈਰੀਓ ਦੇ ਵਿੱਚ ਇੱਕ ਵਰਡ ਹੋਰ ਜਿਹੜਾ ਯੂਜ਼ ਕੀਤਾ ਗਿਆ ਉਹ ਡੋਨਲਡ ਟਰੰਪ ਨੇ ਯੂਜ਼ ਕੀਤਾ ਰੈਡੀਕਲ ਇਸਲਾਮਿਕ ਟੈਰਰਿਜ਼ਮ ਇਸ 'ਤੇ ਸਟੈਂਡਿੰਗ ਓਵੇਸ਼ਨ ਦਿੱਤੀ ਜਾਂਦੀ ਹੈ ਅਸੀਂ ਆਪਣੇ ਆਪ ਨੂੰ ਸੈਕੂਲਰ ਮੁਲਕ ਕਹਿੰਦੇ ਹਾਂ ਅਸੀਂ ਇਹ ਕਹਿੰਦੇ ਕਿ ਅਸੀਂ ਕਿਸੇ ਵੀ ਧਰਮ ਦੇ ਲਈ ਨਾ ਤਾਂ ਸਾਡਾ ਜਿਹੜਾ ਕੰਸਟੀਟਿਊਸ਼ਨ ਹੈ ਉਹ ਕਿਸੇ ਨੂੰ ਫੇਵਰ ਕਰਦਾ ਨਾ ਕਿਸੇ ਨੂੰ ਡਾਇਰੈਕਟ ਅਪੋਜ਼ ਕਰਦਾ ਅਸੀਂ ਸਾਰਿਆਂ ਨੂੰ ਇਕੁਅਲ ਮੰਨ ਕੇ ਚੱਲਦੇ ਹਾਂ ਪਰ ਜਦੋਂ ਟੈਰਰਿਜ਼ਮ ਨਾਂ ਦਾ ਲਫ਼ਜ਼ ਜਿਹੜਾ ਹੈਗਾ ਉਸਨੂੰ ਕਿਸੇ ਪਰਟੀਕੁਲਰ ਰਿਲੀਜਨ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਔਰ ਅਸੀਂ ਉਸਨੂੰ ਸਟੈਂਡਿੰਗ ਓਵੇਸ਼ਨ ਦੇ ਰਹੇ ਹਾਂ ਅਸੀਂ ਦਾ ਮਤਲਬ ਸਾਡੀ ਰਿਪ੍ਰੈਜੈਂਟੇਟਿਵ ਉੱਥੇ ਸਟੈਂਡਿੰਗ ਓਵੇਸ਼ਨ ਦੇ ਰਹੇ ਹਾਂ ਤਾਂ ਅਸੀਂ ਕਿੱਥੇ ਖੜੇ ਹਾਂ ਫਿਰ ਬਿਲਕੁਲ ਦੋ ਵਾਰੀ ਸਟੈਂਡਿੰਗ ਓਵੇਸ਼ਨ ਹੋਇਆ ਗਗਨ ਪਹਿਲਾ ਜਿਹੜਾ ਸਟੈਂਡਿੰਗ ਓਵੇਸ਼ਨ ਸੀ ਉਹ ਇਸ ਗੱਲ 'ਤੇ ਕਿ ਅਸੀਂ ਧਾਰਾ 370 ਹਟਾਈ ਹੈ ਔਰ ਜਿਹੜਾ ਲੋਅਰ ਹਾਊਸ ਆ ਉਹਦੇ ਵਿੱਚ ਤਾਂ ਚਲੋ 2/3 ਮੈਜੋਰਿਟੀ ਕਰ ਲਈ ਪਰ ਅਪਰ ਹਾਊਸ ਵਿੱਚ ਨਹੀਂ ਹੋਣ ਕਰਕੇ ਮੈਜੋਰਿਟੀ ਵੀ ਨਾ ਹੋਣ ਕਰਕੇ ਉਹਦੇ ਬਾਵਜੂਦ ਵੀ ਜਿਹੜੀਆਂ ਪਾਰਟੀਆਂ ਨੇ ਇੰਨਾ ਜ਼ਿਆਦਾ ਪਾਪੂਲਰ ਸਾਥ ਦਿੱਤਾ ਧਾਰਾ ਵਿਰੋਧੀ ਪਾਰਟੀਆਂ ਨੇ ਧਾਰਾ 370 ਹਟਾਉਣ ਦਾ ਉਹਨਾਂ ਦਾ ਕਹਿਣਾ ਸੀ ਕਿ ਉੱਥੇ ਵੀ ਅਸੀਂ 2/3 ਮੈਜੋਰਿਟੀ ਲੈ ਕੇ ਇਸ ਨੂੰ ਅਸੀਂ ਹਟਾਇਆ ਇਸ ਕਰਕੇ ਤੁਸੀਂ ਹਿੰਦੁਸਤਾਨ ਦੇ MPਾਂ ਨੂੰ ਇਹ ਚੰਗਾ ਬਹੁਤ ਮਹਾਨ ਕੰਮ ਕਰਨ ਲਈ ਕਿ 80 ਲੱਖ ਲੋਕ ਅਸੀਂ 1.5 ਮਹੀਨਿਆਂ ਤੋਂ ਘਰ ਦੇ ਵਿੱਚ ਦੱਬੇ ਹੋਏ ਆ ਉਹਨਾਂ ਨੂੰ ਕੁਸਕਣ ਤੱਕ ਨਹੀਂ ਦੇ ਰਹੇ ਉੱਥੇ ਆਰਮੀ ਦੇ ਲੋਕ ਥੱਲੇ ਦੱਬੇ ਹੋਏ ਆ ਇਹ ਇਸ ਗੱਲ ਲਈ ਤੁਸੀਂ ਸਟੈਂਡਿੰਗ ਓਵੇਸ਼ਨ ਦਿਓ ਔਰ ਜਿਹੜੇ ਇੰਡੀਅਨ ਉੱਠੇ ਪਰ ਜੋ ਗੱਲ ਇਹ ਲੈਣ ਗਏ ਸੀ ਇਹਨਾਂ ਨੂੰ ਐਂ ਲੱਗਦਾ ਸੀਗਾ ਕਿ ਅਸੀਂ ਅਮੈਰੀਕਨਸ ਨੂੰ ਵੀ ਬੁੱਧੂ ਬਣਾ ਲਾਂਗੇ ਅਤੇ ਪਰ ਜਦੋਂ
और उन्होंने स्टैंडिंग वेस्ट इस करके मैनू ए लगता है कि जिथों तक तो उन्होंने अपने इंटरस्ट है भावें ईरान हो भावें होर किस्म का हो भावें गल्फ के जेडे भी जिन्होंने भी वो आई एस हो जो तालिबान हो जोड़ा उन्होंने रेडिकल इस्लामिक टैररिज्म जिन वो खत्म करना चाहते हैं इजराइल के नाल मिल के पैलस्टीन के विरुद्ध होए वो सारा उन्होंने अपने स्टैंडिंग वेशन इन्होंने जी दी वो शामिल हो गए पर जो ये लैन गए थे वो इन्हों नहीं मिले बाकी उंज मैं ओवरऑल देखो तुम कई गल् शायद नोट नहीं कीतियां ट्रंप साहब उत्थे घंटा लेट पहुँचे की गल पई असी किसी दे उत्थे गड़वाई हाँ उत्थे जाके उत्थे वेट करते रहे उन्हां दी दिस इज द फेलर बिग फेलर ऑफ प्रोटोकॉल जिहड़ी इह गल कह रहे बिल्कुल इह गल ठीक कह रहे आ कि हर एक चीज़ का एक प्रोटोकॉल फिर उन्हूं स्टेज पर चढ़ाता प्रधानमंत्री नूं और उत्थे जिहड़े हॉयर जिहड़े उन्हां दे डेमोक्रेटिक जिहड़े हाउस दे लीडर सीगे वो उत्थे 10 मिनट अपने कागज पढ़ते रहे और ये पिछे खड़े रहे दिस वाज नॉट ए प्रोटोकॉल तुसीं साडे प्रधानमंत्री नूं उन्हां दे डेमोक्रेट दे हाउस दे लीडर दे नाल पिछे तुसीं खड़ा कीते एक प्रधानमंत्री नाल ट्रंप खड़ा रहे यार ट्रंप दे नाल साडा प्रधानमंत्री पिछे खड़ा रहे उहदा एक भी शब्द जिहड़ा एक घंटा लेट आउण तों बाद बोलिया ट्रंप ने भी जिहड़ी आ भी मेरे को गलती होगी मैनूं माफ़ करना मैं सॉरी आई एम लेट आई मेड यू 50,000 पीपल वेट फॉर मी फॉर वन आवर और ना कला वही नहीं सारे देश विदेशों का मीडिया बैठा एक घंटा उत्थे गप्पा मारी जांदा भी हुण अजे तक आए नहीं कदों गल शुरू करिए कदों असीं कवरेज शुरू करिए किन्ने लोगों का टाइम वेस्ट किया उन्हें एक शब्द नहीं किया मतलब ये इन की जी परसनल एक दूजे ना यारी दोस्ती गप्पा छप्पा एक दूजे की मदद करनी पिट थापड़नी वह जी गल सारी दुनिया को फाहे लाया कादे लिए लाया एक तमाशा इस तरह के जेडे आ ये साड़ी सीरीयसनैस को घटा आ और ये असी की करना आ उस गल ट्रंप दे ना वेट कराने तो बाद भी एक घंटा वेट कराया जाता सारा कुछ होंगे और उस तो बाद भी असं यही कहने कि अब की बार ट्रंप सरकार फिर मतलब की है इस समझने की कोशिश करांगे छोटे जे ब्रेक तो बाद मोदी का ट्रंप सरकार वाला कार्ड क्यों इस समझने की कोशिश करें और वड्डा सवाल यही है अमरीका के ह्यूस्टन में हाउडी मोदी का ट्रंप कार्ड जिहड़ा सीगा आखिर की सी इस नूं समझण दी कोशिश कर रहे हैं लगातार असी चर्चा कर रहे हैं सवाल इस गल नूं लैके है कि इन्ना लेट कोई वर्ल्ड लीडर आवे उस तो बाद वो सोरी भी फील ना करे 50,000 लोगों के नाल एक दुनिया की सब तो वड्डी जमहूरीयत का प्राइम मिनिस्टर भी उसके लिए इंतजार कर रहा होवे उस तो बाद जिहड़ी गल प्रोफेसर मनजीत सिंह कह रहे हैं कि इन्नी देरी तो बाद आने के बाद भी असी फिर भी ये कहने कि अब की बार ट्रंप सरकार मलविंदर कंग असी खड़े कितने हैं गगनदीप जी देखो ये प्रोग्राम ऑलरेडी डिसाइडेड प्रोग्राम सी प्रधानमंत्री साहब का इंडियन डियासपोरा जिहड़ा है इंडिया के लोग उत्थे रहिंदे आ उन्होंने प्रवासी भारतीयों ने रखिया सी इच ते ट्रंप सर ट्रंप साहब ने आप इंटरस्ट दिखाया भी मैं आना चाहना है कि उन्हों का बाद च री ये शड्यूल उन्हों का बाद च बनया पहला डिसाइडेड रुक जाओ ना ये पहला डिसाइडेड नहीं सी ये भारत के प्रधानमंत्री नूं भारत के लोगों ने रखिया प्रोग्राम सी उत्थों दे लोकल लीडरशिप भी उत्थे उन्हां दे सन्मान च आई सी इह मैं आई एम नॉट अवेयर कि वह एक घंटा लेट आए पता नहीं पर प्रोफेसर साहब किस आधार से यह गल कह रहे हैं पर मैं ना इंडिया दे लोकां दे वास्ते बड़े माण वाली गल है मलविंदर कंग तुसीं प्रोग्राम नहीं देखिया कल नहीं प्रोग्राम मैं देखिया एक घंटे लेट कौन किथे आया मैनूं नहीं पता इहदे बारे कोई मलविंदर कंग नहीं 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 इहो जिहा ते पिंड दी सत्थ विच भी कोई बंदा इन्ना लेट आ जाए ना तो उत्थे भी बंदा सॉरी महसूस करदा इह ते इंटरनेशनल प्रोग्राम तुसीं बिना प्रोग्राम मैनूं लगदा बिना प्रोग्राम तो उंज ही आ गया मलविंदर कंग तुसीं इह कहिण कोई सवाल जिहड़ा असीं चुक रहे सीगे रेडिकल इस्लामिक टेररिज्म बीजेपी वेलकम करदी इस चीज़ दा रेडिकल स्टैंडिंग ओवेशन दवा रहे हैं नहीं देखो अंतकवाद का कोई धर्म नहीं होता इस कोई दौर पर खड़े होकर स्टैंडिंग ओवेशन देकर इस चीज को प्रूव किया है साडे पीएम ने स्टैंडिंग ओवेशन दी मेरी गल सुनो ना पिछले दो दहाकों तो आप देखांगे दुनिया सब तो वध पीड़ित रही है उन्होंने लिंक कितने ना कि पाकिस्तान या इस्लाम धर्म ना रहा ज्यादातर मैं ये नहीं कहता भी किसी धर्म आतंकवाद को किसी धर्म ना नहीं जोड़ना चाहिए लेकिन जिन्ने भी वड्डे चाहे वह फ्रांस च होया चाहे लंदन च धमाका होया चाहे 9/11 है या 26/11 है सारिया उन्होंने लोगों का नाम जुड़ता रहा जो अनफॉर्चुनेटली इस्लाम धर्म न संबंधित सी तो मैं लगता है भी ये बहुत वड्डी साढ़े सा दुनिया के सामने समस्या है स्टैंडिंग ओवेशन देना ठीक सीगा ये सारे तुम कह रहे हो स्टैंडिंग ओवेशन ठीक दी है इस्लामिक टेररिस्ट ना दुनिया पीड़ित हैगी कोई दोहरा ही नहीं ना
दो दहाकों दी वड्डियां घटनावां नूं चुकांगे ते उहदे च मोस्टली उही लोक च पाए जांदे इनवॉल्व लड़ाई भारत का हुण तक स्टैंड रहा ऑफिशियली स्टैंड रहा चाहे भारत सरकार खुद भी उहदी उलंघना करती रही है कि अत्तवाद का धर्म नहीं हुंदा इहनूं किसे नाल जोड़ो ना सिखां नाल जोड़िया गया फिर कश्मीरियां दा जोड़िया गया उस तो बाद जदों बहुत सारे हिंदू धर्म नाल संबंधित लोक इस चक्कर च आए साध्वी प्रग्या ते सीमानंद वर्गे उदों फिर रौला पाया भी हिंदू भगवान अत्तवाद क्यों कहिंदे हो इह जदों दूजे दे घर लगदी है ना उदों बसंतर लगदी है जदों आपदे घर लगदी है उदों पता लगदा अग्गा मैं मलविंदर कंग नूं इही सवाल पुछणा चाह रहा सी तुसीं ठीक मुद्दा चकदे मलविंदर कंग कल नूं जेकर किसे मुल्क विच जाके कोई गलती नाल इस शब्द दा इस्तेमाल करेगा कि सिख टैररिज्म सीगा या हिंदू टेररिज्म सीगा फिर भी असी स्टैंडिंग ओवेशन देवांगे मैं ते सिख ते ऑलरेडी पीड़ित रहे हैं इस असी स्टैंडिंग ओवेशन देवांगे जब तो रिलीजन दे नाल कनेक्ट होएगा लगता है पीएम ने स्टैंडिंग ओवेशन दिता है ना मैं पहले ही अपनी लाइन ए की थी भी टेररिज्म दा कोई धर्म नहीं हुंदा इहदे च कोई दो राय नहीं ए थोड़ी लाइन है पर्सनल ਤੁਸੀਂ ਇਸ ਨੂੰ ਮੰਨਦੇ ਹੋ ਬੀਜੇਪੀ ਦੀ ਲਾਈਨ ਹੈ ਆਰਐਸਐਸ ਦੀ ਲਾਈਨ ਹੈ ਜਾਂ ਪੀਐਮ ਦੀ ਲਾਈਨ ਹੈ ਇਸ ਗੱਲ ਨੂੰ ਮੰਨਦੀ ਹੈ ਸਰਕਾਰ ਵੀ ਸਾਡੀ ਇਸ ਗੱਲ ਨੂੰ ਦੁਹਰਾਉਂਦੀ ਹੈ ਵੀ ਜਿਹੜਾ ਹੈਗਾ ਟੈਰਰਿਜ਼ਮ ਦਾ ਕੋਈ ਧਰਮ ਨਹੀਂ ਹੁੰਦਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਪਰ ਮਲਵਿੰਦਰ ਬਾਲੀ ਉੱਥੋਂ ਫਿਰ ਕੀ ਸੁਨੇਹਾ ਗਿਆ ਫਿਰ ਦੇਖੋ ਜੀ ਸੁਨੇਹਾ ਬਹੁਤ ਸਿੱਧਾ ਤੁਸੀਂ ਅਸਲ ਦੇ ਵਿੱਚ ਜਿਹੜਾ ਮੋਦੀ ਦੇ ਹਰ ਇੱਕ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਦੁਨੀਆ ਨੇੜੇ ਆ ਗਈ ਇੱਕ ਦੂਜੇ ਦੇਸ਼ ਨਾਲ ਜੁੜਨਾ ਸੰਬੰਧ ਸਥਾਪਿਤ ਕਰਨੇ ਇਹ ਜ਼ਰੂਰੀ ਹੈ ਇਹਦੇ ਬਿਨਾਂ ਸਰ ਨਹੀਂ ਸਕਦਾ ਠੀਕ ਥਿੰਕ ਗਲੋਬਲੀ ਐਕਟ ਲੋਕਲੀ ਅਸਲ ਸਮੱਸਿਆ ਹੈ ਵੀ ਭਾਰਤ ਆ ਜਿਹੜਾ ਅੰਦਰੂਨੀ ਸਮੱਸਿਆਵਾਂ 'ਚ ਬੁਰੀ ਤਰ੍ਹਾਂ ਫਸਿਆ ਹੋਇਆ ਖਾਸ ਕਰਕੇ ਕਸ਼ਮੀਰ ਦੇ ਮਸਲੇ 'ਤੇ ਕਸ਼ਮੀਰ 'ਤੇ ਜਿਵੇਂ ਰੁਤਬਾ ਇਹਨਾਂ ਨੇ ਰੱਦ ਕਰਕੇ ਜਿਵੇਂ ਪਾਕਿਸਤਾਨ ਨੇ ਅੱਧੇ 'ਤੇ ਪਹਿਲਾਂ ਕਬਜ਼ਾ ਕੀਤਾ ਹੋਇਆ ਸੀ ਤੀਜੇ ਹਿੱਸੇ 'ਤੇ ਨਾ ਉਸੇ ਰੂਪ 'ਚੋਂ ਇਹਨਾਂ ਨੇ ਕਬਜ਼ਾ ਕਰ ਲਿਆ ਅਤੇ ਉਹ ਲੋਕ ਆ ਜਿਹੜੇ ਤੁਸੀਂ ਦੇਖੋ 45 ਦਿਨਾਂ ਤੋਂ ਘਰਾਂ 'ਚ ਬੰਦ ਨੇ ਜੀਡੀਪੀ ਤੁਹਾਡੇ ਥੱਲੇ ਆ ਰਹੀ ਹੈ ਰੁਜ਼ਗਾਰ ਦਾ ਮਾੜਾ ਹਾਲ ਆ ਪੰਜਾਬ ਦੇ ਵਿੱਚ ਤਾਂ ਮੁੰਡੇ ਉਈ ਵਿਦੇਸ਼ਾਂ ਨੂੰ ਭੱਜ ਰਹੇ ਨੇ ਸੋ ਜਿਹੜਾ ਮੋਦੀ ਦਾ ਬਾਹਰਲਾ ਦੌਰਾ ਸੀ ਨਾ ਉਹ ਜੋ ਬਾਹਰਲੇ ਸਾਡੇ ਭਾਰਤੀਆਂ 'ਚ ਸਵਾਲ ਖੜੇ ਹੋ ਰਹੇ ਨੇ ਵੀ ਹੋ ਕੀ ਰਿਹਾ ਅਸੀਂ ਲੋਕਾਂ ਨੂੰ ਕਿਹੜਾ ਮੂੰਹ ਦਿਖਾਈਏ ਵੀ ਭਾਰਤ ਮਨੁੱਖੀ ਹੱਕਾਂ ਦਾ ਦਾਅਵੇਦਾਰ ਆ ਤੇ ਇੰਨੇ ਲੋਕ ਆ ਜਿਹੜੇ ਜਿੱਥੇ ਕਮਿਊਨੀਕੇਸ਼ਨ ਬੰਦਾ ਮੀਡੀਆ ਨਹੀਂ ਉੱਥੇ ਚੱਲ ਰਿਹਾ ਇਹ ਸਵਾਲਾਂ ਨੂੰ ਸੰਬੋਧਨ ਹੋਇਆ ਸਾਡਾ ਪ੍ਰਧਾਨ ਮੰਤਰੀ ਉੱਥੇ ਜਾ ਕੇ ਇਹਨਾਂ ਸਵਾਲਾਂ ਨੂੰ ਸੰਬੋਧਨ ਹੋਇਆ ਇਹਨਾਂ ਸਵਾਲਾਂ ਦੇ ਵਿੱਚੇ ਜਦੋਂ ਲੋਕਾਂ ਨੂੰ ਸੰਬੋਧਨ ਹੋਇਆ ਭਾਰਤ ਵਿੱਚ ਸਭ ਕੁਝ ਚੰਗਾ ਹੈ ਨੌ ਬੋਲੀਆਂ 'ਚ ਕਿਹਾ ਤੇ ਜਿਹੜਾ ਇੱਥੇ ਭਾਰਤ ਦਾ ਮਤਲਬ ਗ੍ਰਹਿ ਮੰਤਰੀ ਕਹਿੰਦਾ ਇੱਕ ਰਾਸ਼ਟਰ ਇੱਕ ਭਾਸ਼ਾ ਤੇ ਜਿਹਦੇ ਆਧਾਰ ਤੇ ਗੁਰਦਾਸ ਮਾਨ ਨੇ ਉਹਦੀ ਹਮਾਇਤ ਕੀਤੀ ਹੈ ਤੇ ਕਿਵੇਂ ਉਹਦੀ ਥਾਂ ਥਾਂ ਤੇ ਥੂ ਹੋ ਰਹੀ ਆ ਸੋ ਇਸ ਕਰਕੇ ਅਸਲ ਦੇ ਵਿੱਚ ਅੰਦਰੂਨੀ ਸਮੱਸਿਆ ਦੀ ਵਿਆਖਿਆ ਕੀਤੀ ਹੈ ਉਹਨਾਂ ਨੂੰ ਇਸੇ ਕਰਕੇ ਧਾਰਾ 370 ਤੇ ਸਟੈਂਡਿੰਗ ਲੈਂਦੇ ਹੋ ਤੁਸੀਂ ਓਵੀਸ਼ਨ ਜੀ ਹਾਲਾ ਮਸਲਾ ਇਹ ਯੂਐਨਓ ਦੇ ਵਿੱਚ ਜਾਣਾ ਕਿੱਡੇ ਵੱਡੇ ਰੌਲੇ ਇਸ ਮਾਮਲੇ ਤੇ ਖੜੇ ਹੋਏ ਨੇ ਦੇਸ਼ ਦੇ ਵਿੱਚ ਨਹੀਂ ਇਹ ਮਸਲਾ ਹੱਲ ਹੋਇਆ ਸੋ ਇਸ ਕਰਕੇ ਆਪਣੀਆਂ ਸਮੱਸਿਆਵਾਂ ਜਦੋਂ ਤੁਸੀਂ ਉੱਥੇ ਪੇਸ਼ ਕਰਦੇ ਹੋ ਤਾਂ ਜਦੋਂ ਦੂਜੇ ਪਾਸੇ ਉਹਨਾਂ ਦਾ ਸਟੈਂਡ ਆਉਂਦਾ ਕਿਉਂਕਿ ਕਹਿਣ ਨੂੰ ਹਮ ਰੁਤਬਾ ਅਸਲ 'ਚ ਹਮ ਰੁਤਬਾ ਹੈ ਨਹੀਂ ਇਹ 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 ਜਿਹਨੂੰ ਆਪਾਂ ਕਹਿ ਦਈਏ ਨਾ ਵੀ ਉਹਦੇ ਉਹਦੀ ਚਾਲ ਦੇ ਵਿੱਚ ਚਾਲ ਚੱਲਣ ਵਾਲੀ ਗੱਲ ਆ ਲੋੜ ਆ ਇਸ ਗੱਲ ਦੀ ਵੀ ਅਮਰੀਕਾ ਤੁਸੀਂ ਇਹ ਦੇਖੋ ਜੀ ਪਿਛਲੇ ਦਿਨਾਂ ਦੇ ਵਿੱਚ ਫਰਾਂਸ ਗਿਆ ਨਾ ਸਾਡਾ ਪ੍ਰਧਾਨ ਮੰਤਰੀ 3 ਦਿਨਾਂ 'ਚ 2 ਵਾਰ ਗਿਆ G7 ਬਾਰੇ ਵੀ ਗਿਆ ਫਿਰ ਰਸ਼ੀਆ ਗਿਆ ਹਰ ਇੱਕ ਥਾਂ ਤੇ ਹਥਿਆਰਾਂ ਦੇ ਸੌਦੇ ਹੋ ਰਹੇ ਨੇ ਨਾ ਜੀ ਹਜ਼ਾਰਾਂ ਕਰੋੜ ਦੇ ਫਰਾਂਸ ਤੋਂ 36 ਹੋਰ ਲੈ ਲਏ ਰੂਸ ਤੋਂ ਇੰਨੇ ਉਹ ਤੋਂ ਲੈ ਲਏ ਕਸ਼ਮੀਰ ਇਹਨਾਂ ਦੇ ਗਲ 'ਚ ਫਾਹੀ ਬਣੀ ਹੋਈ ਆ ਤੇ ਉਹ ਇਹਨਾਂ ਨੂੰ ਹਥਿਆਰ ਵੀ ਵੇਚ ਰਹੇ ਨੇ ਤੇ ਆਪਣੀਆਂ ਪੋਜੀਸ਼ਨਾਂ ਨੇ ਜਿਹੜੀਆਂ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਰਹੇ ਮੈਂ ਇਸ ਜਿਹੜੇ ਏਜੰਟ ਉਹ ਵੀ ਬਣਵਾ ਰਹੇ ਨੇ ਇਸ ਟਰਮ ਨੂੰ ਮੈਂ ਇੱਕ ਹੋਰ ਐਸਪੈਕਟ ਵਿੱਚ ਲੈ ਕੇ ਜਾਵਾਂਗਾ ਉਸ ਦੇ ਵਿੱਚ ਵੀ ਸਮਝਣ ਦੀ ਇਸ ਨੂੰ ਕੋਸ਼ਿਸ਼ ਕਰਾਂਗੇ ਪ੍ਰੋਫੈਸਰ ਮਨਜੀਤ ਸਿੰਘ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਮੈਂ ਤੁਹਾਡੇ ਕੋਲ ਆਵਾਂਗਾ ਔਰ ਇਨ ਦਾ ਮੇਨ ਟਾਈਮ ਮੈਂ ਇਹ ਸਵਾਲ ਹੈਗਾ ਮੇਰਾ ਕਿ ਇਹ ਜਿਹੜੀ ਰੈਡੀਕਲ ਇਸਲਾਮਿਕ ਟੈਰਰਿਜ਼ਮ ਹੈ ਕੱਲ ਨੂੰ ਅਸੀਂ ਇਸ ਗੱਲ ਦੀ ਹਾਮੀ ਤਾਂ ਨਹੀਂ ਭਰਵਾ ਕੇ ਲੈ ਕੇ ਆ ਰਹੇ ਕਿ ਅਸੀਂ ਜੰਮੂ ਕਸ਼ਮੀਰ ਵਿੱਚ ਕੋਈ ਐਕਸ਼ਨ ਇਸ ਤਰ੍ਹਾਂ ਦਾ ਕਰੀਏ ਔਰ ਉਸ ਤੇ ਸਟੈਂਪ ਇਸ ਗੱਲ ਦੀ ਲਾ ਕੇ ਉਸ ਨੂੰ ਪੂਰੀ ਦੁਨੀਆ ਵਿੱਚ ਅਪਰੂਵ ਕਰਾ ਲਈਏ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਔਰ ਸਵਾਲ ਇਹੀ ਹੈਗਾ ਜਿਸ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਿਆ ਅਮਰੀਕਾ ਦੇ ਹਿਊਸਟਨ ਵਿੱਚ ਹਾਊਡੀ ਮੋਦੀ ਦਾ ਟਰੰਪ ਕਾਰਡ ਆਖਿਰ ਕੀ ਸੀ ਖਾਸ ਪੈਨਲ ਲਗਾਤਾਰ ਸਾਡੇ ਨਾਲ ਮੌਜੂਦ ਜਿਸ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਪ੍ਰੋਫੈਸਰ ਮਨਜੀਤ ਸਿੰਘ ਇਹ ਜਿਹੜਾ ਰੈਡੀਕਲ ਇਸਲਾਮਿਕ ਟੈਰਰਿਜ਼ਮ ਹੈ ਕੱਲ ਨੂੰ ਅਸੀਂ ਇਸੇ ਸਟੈਂਪ ਨੂੰ ਇਸਤੇਮਾਲ ਕਰਕੇ ਕਿਤੇ ਕਿਸੇ ਹੋਰ ਵੱਡੀ ਕਾਰਵਾਈ ਦੀ ਤਿਆਰੀ ਤਾਂ ਨਹੀਂ ਕਰ ਰਹੇ ਨਹੀਂ ਉਹ ਇੰਨਾ ਆਸਾਨ ਨਹੀਂ ਹੋਊਗਾ ਅਸਲ 'ਚ ਨਾ 27 ਤਰੀਕ ਨੂੰ ਜਿਹੜੀ ਯੂਨਾਈਟਿਡ ਨੇਸ਼ਨ ਦੀ ਜਨਰਲ ਅਸੈਂਬਲੀ ਉਹਦੇ 'ਚ ਕਾਫੀ ਗੱਲਾਂ ਕਲੀਅਰ ਹੋਣਗੀਆਂ
पर ये गल भी ताड़ी ठीक है कि ये इस्लामिक टैररिज्म के नाँ से जिहड़ी हंटिंगटन की माली जी गल कर रहे थे, इन्होंने बड़ी एक प्लैंड ढंग नाल प्रचार किया, क्योंकि उत्थे तेल दिखता, उस तेल नूं लुटना किवें है जिहड़ा गल्फ दा, उहदे विचों इह सारी पॉलिटिक्स पॉलिसी हो सकदी, बिल्कुल उन्होंने पॉलिसी है, हाँ हाँ उन्होंने तो है, उन्होंने इस करके भी है क्योंकि उन्होंने इजराइल नाल उन्होंने काफ़ी जारी हैगी है, बहुत सारे तुहानूं पता बड़े बड़े बिजनेसमैन जू उत्थे जिहड़े अमेरिका की सारी इकोनमी चला रहे उन्होंने, फिर वो एंटी इस्लामिक हैगा, इस तरीके ईरान के नाल इस तरह इराक से हमला करके देश ही सारा तोड़ के रखता, उन्होंने इंटरस्ट जियोपोलिटिकल है, उन्होंने इंटरस्ट रिसोर्स एक्सप्लाइट करते हैं, क्योंकि लैटिन अमेरिका हूँ कुछ नहीं बचा, हूँ ये तेल का जोड़ा अपना स्टोर किया, दूजिया का वरत रहे सस्ता अपन कंपनियां ला के, उन्होंने इंटरस्ट योजे है, तीजा उन्होंने यह भी इंटरस्ट है अफगानिस्तान वाला उतों निकलीए किमें, और पर अफगानिस्तान के इंटरस्ट करके वो देखियो तुम इमरान खान भी मिल रहे हो, पाकिस्तान नाल सीधी सीधी उस किस्म की विरोधता ज उस किस्म की दुश्मनी नहीं लैणगे, क्योंकि उन्होंने ये पता कि वो एक बैलेंसिंग एक्ट हैगा आ, अफगानिस्तान तो इंडिया के विचाले जिहड़ा पाकिस्तान बैठा आ और उत्थे तालिबान नूं किवें कंटेन करना, वो इन्हां दी मदद हमेशा पहला भी सी हुण भी चाहिए, इस करके उस किस्म का ओपनली नहीं आऊगा, पर उन्होंने इंटरस्ट जरूर वो तेल करके आ, फाइनैशियल इंटरस्ट है, पर जिहड़ी इन्हां दी नवीं नवीं सांझ है ना, तुसीं ट्रंप दे भी देखो कहिंदे जी हिंदुस्तान दे विच मोदी जी आ गए आ, जिहड़े सब तो साडे बहुत ही लॉयल जिहड़े आ साडे यूएस दे, फिर इह शब्द वरते उन्होंने, साडे टेस्टड ते लॉयल फ्रेंड हैगे आ, और इन्होंने अपने देश दे अंदर 30 करोड़ लोगों की गरीबी दूर कर दी, मतलब उन्होंने गरीबी की रेखा चो कढ के आम लैवल दे लै आंदे, किहड़े दसो तुहानू 30 करोड़ जिहड़े गरीबी की रेखा चो कढ जाणी गप्पां दी कोई मैं तो ये कहना कि इंज लग रहा है कि जिवें दो बंदे प्राइवेटली कन्वर्जेशन के डाइनिंग टेबल टॉक्स हो रही हों, एक दो सुपर पावर या वड्डियां पावर का मिल के जिते हर शब्द एक नापिया तोलिया हुंदा, हर कदम जिहड़ा एक नापिया तोलिया हुंदा, हर एक बॉडी जैस्चर एक नापिया तोलिया हुंदा, इंज नहीं सी लग रहा, तो मैनू नहीं लगता कि वह प्लैंड सी के फड़ के ट्रंप नूं लोकां दे विचों दी वापस करके ले जाना सीगा, वह भी किया गया, हालांकि सिक्योरिटी वालों के अपने रंग जिहड़े उड़ रहे सी, किधर मतलब आफ्टरऑल इज ए प्रेजीडेंट ऑफ ए सुपर पावा, इस करके वो सारा कुछ इंज लग रहा है जिवें कोई परसनल यारी दोस्ती दी चिटचैट्स हो रही हूँ, गल्लां बातां हो रही हूँ, बाकी सारे ताड़ियां मार ली कट्ठे हुए हो, दूजिया कि गल्ला इन्हों मिलदियाँ आपस में मोदी जी दियाँ जिते वो लॉयल फ्रेंड ट्रस्टड तो इस तरह दियाँ एक दूजे शाबाशे दे रहे थे, पेट थाप रहे थे कि तुम भी अपने बॉर्डर टाइट करके रखो, असं भी इतने भी NRC बन रहा, इतने भी असी 19 लाख लोग आसाम के लभे और सारे देश के लभने के विदेशी केड़े अपने बॉर्डर टाइट कर रहे हैं, उन्होंने ये गल ये तो ट्रंप अपनी गल अप्रूव करा रहा है कि जी मैक्सीको की मैं 5000 किलोमीटर के करीब हाँ वॉल कढ़ रहा हाँ, उसलिए जस्टिफिकेशन बना रहा और नाल ही सानू भी कुट रहा कि ताडे वीजे भी मैं बंद करूँ, मैं ताडे लिए भी टाइट करूँगा, ताइए लोग जोड़े आ पिछली बारी डेमोक्रेट न इंडियनज़ ने 82% उन्होंने वोटा पाइं, 18% रिपब्लिकन पाइं सारिया इंडियनज़ ने, ये वो शिफ्ट करना चाहता सगा, दूजे उन्होंने इकनोमिक इंटरस्ट है ही है, गैस बेचनी चाहते हैं, हूस्टन के उन्होंने 16-17 कंपनियां के CEO नाल गल्लां बातें कीतियां और वो बड़ा बड़ा पंजाबी इंडियन एरिया हैगा है जिहड़ा हूस्टन है, उहदे च उन्हां दे इंटरस्ट है, इहो जिहियां गल्लां पर आने वाला अजे एक हफ्ता, जे तुसीं देखो आगे आगे देखो होता है क्या, जे ते पहला दिन है 22 तरीक, अजे 27 तरीक तक उधर ही रहना मोदी जी ने, रोज़ नवीं खबर आया कर। मलविंदर कं ये कितने ऐ तो नहीं हो गया कि एक बहुत बड़े व्यापारी ने सानू बहुत सोहनी जी दुकान दिखा के बहुत चमक दमक दिखा के सद लिया हो, फिर जो उसका दिल कहता है वह कराई जाता है? नहीं, तो मैं तुहानू पहले ही कह कह चुके हैं भी ये प्रोग्राम ऑलरेडी डिसाइडेड थी, नहीं नहीं मोदी साहब का, ये ट्रंप साहब ने आप इंटरेस्ट दिखाया है, शोरूम उन्होंने दोस्तान उन्होंने आपस असी जेकर ट्रंप ने इंटरेस्ट दिखाया है, ट्रंप दे इंटरेस्ट ओदो हुंदा जेकर वो भारत दे लिए कोई इदां दी गल करदे, इस तो अलावा भी असी ट्रंप दे इलेक्शन दे फेवर दी गल कर रहे हैं, नहीं नहीं इस तो अलावा भी मोदी साहब और ट्रंप साहब की अंडरस्टैंडिंग भी बहुत है वर्ल्ड दे जिन्ने भी इशूज ते है, इस करके वो दोस्ती जग जाहिर है, कोई लुकाउण छुपाउण वाली गल नहीं गी, रिजिड वाले इशूज ते ज्यादा अंडरस्टैंडिंग, नहीं नहीं मैनूं लगदा जिन्हां नूं असी रिजिडिटी ਕਹਿੰਦੇ ਉਹਨਾਂ ਤੇ ਜ਼ਿਆਦਾ ਇੱਕ ਦੂਜੇ ਨਾਲ ਸਾਂਝ ਹੈ, ਨਹੀਂ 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 ਹਰੇਕ ਇਸ਼ੂਸ ਤੇ ਮੈਂ ਪਹਿਲਾਂ ਵਾਰ-ਵਾਰ ਉਹਨਾਂ ਨੂੰ ਦਰਾਉਣ ਦੀ ਲੋੜ ਨਹੀਂ ਹੈਗੀ, ਇੰਡੀਆ ਦੇ ਇਹ ਜਿਹੜੇ ਕੰਸਰਨ ਹੈ ਉਹਨਾਂ ਨਾਲ ਅਮਰੀਕਾ ਦੀ ਸਿੰਪਥੀ ਟਰੰਪ ਸਾਹਿਬ ਨੇ ਸਪੈਸ਼ਲੀ ਦਿਖਾਈ ਆ ਔਰ ਸਾਥ ਵੀ ਦਿੱਤਾ ਹੈ, ਔਰ ਦੂਸਰੀ ਜਿਹੜੀ ਗੱਲ ਅਮਿਤ ਸ਼ਾਹ ਦੀ ਸਟੇਟਮੈਂਟ ਦੀ ਮਾਲੀ ਸਾਹਿਬ ਨੇ ਕੀਤੀ, ਅਮਿਤ ਸ਼ਾਹ ਨੇ ਉਸ ਤੇ ਕਲੈਰੀਫਿਕੇਸ਼ਨ ਦਿੱਤੀ, ਮੈਨੂੰ ਲੱਗਦਾ ਹੁਣ ਉਹ ਇਸ਼ੂ ਨਹੀਂ ਹੈਗਾ, ਜਿਹੜੀ 370 ਔਰ 35 ਵਾਲੀ ਗੱਲ ਹੈ, ਦੇਖੋ ਚੌਹਾਨ ਸਾਹਿਬ ਇਹ
370 एक परसैप्शन बनी हुई थी जम्मू कश्मीर पहला भी साडा पार्ट थी पर 370 कित ना कि डिवाइड करता सी ये परसैप्शन खत्म करके उदे सारे लोगों ने बहुत मतलब सहमति दिखाई है खुशी दिखाई है सारे मुल्क के लोगों ने और मैं लगता कश्मीरिया ने भी जो प्रोफेसर साहब वार बार कह रहे ना बंदूक की नोक से देखो पहला यह गल चली भी हाई कोर्ट तक जाना उ किसी को जान क्यों नहीं दे रहे नहीं नहीं जान दे रहे हैं लीडर ऑफ ऑपोजिशन वापस आ गए आजाद साहब भी उत्थे है प्रोफेसर साहब तो कोई हथियार भी चीफ जस्टिस अपनी स्टेटमेंट आ गई उस तो बाद लीडर ऑफ अपोजिशन ने कहा भी मैनू जान दिता जाए वह भी उत्थे दौरा कर रहे जो राज्यसभा कांग्रेस वालों गुलाम नबी आजाद है हाँ लॉ एंड ऑर्डर की प्रॉब्लम हैगी मसला सही है फिर बाकी मुल्क दी सहमति नाल सरकार चाहती है भी किसी तरह की उत्थे कोई वारदात ना होवे जिहदे नाल जान माल की कोई नुकसान हो बाकी मुल्क की सहमति नाल की हुंदा है जे सूबे लिए असीं ओह कानून चेंज कर रहे हैं उस सूबे नूं मंजूर नहीं उस इलाके नूं मंजूर नहीं ये तुसीं कितना कह सकदे हो मंजूर नहीं है मैनूं लगदा है असीं इहदे ते वेट करनी चाहीदी है गगन जी असीं नहीं खोल रहे ना पिछले एक महीने तो तुसीं देखिया किसे तरह की कोई वारदात अनफॉर्चुनेट नहीं हुई उत्थे जद है हर एक बंदा बंदूक लोक थल्ले ते वारदात कित्थे होणी है पूरी तरह टेलीफोन कई तरह दे कई जिलों च टेलीफोन जिहड़ियां सेवावां ओह भी ओपन कर दित्तियां चलो ठीक है इह सारा कुछ होया एक सर्विस भी खोल दित्तियां गईयां मलविंदर मलिक एक एक आखिरी कमेंट मैं थोड़े को चाहवागा ये हाउडी मोदी तो ठीक है जो कुछ उत्थे होया कदे लगता है कि इस मुल्क विच भी आके पूछ लेना चाहिए हाउडी मंदी हाउडी बेरोजगारी हाउडी भ्रष्टाचार इस तरह के सवाल भी उठने चाहिए देखो जी मैं तुहानू पहला कहा भी मैं ए नहीं देखता भी यह कोई मेला सी जां हो हल्ला सी यह बहुत गंभीर सियासी एक्शन आ ਸਿਆਸੀ ਕਾਰਵਾਈਆਂ ਨੇ ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਨਹੀਂ ਇਸ ਪਾਸੇ ਕਦੇ ਜਾਏਗਾ ਧਿਆਨ ਇਹ ਮੁੱਦੇ ਇਹੀ ਮੈਂ ਤੁਹਾਨੂੰ ਕਹਿੰਦਾ ਧਿਆਨ ਉੱਥੇ ਵੀ ਗਿਆ ਤੁਸੀਂ ਉੱਥੇ ਜਦੋਂ ਡੈਮੋਕ੍ਰੇਟਿਕ ਦਾ ਲੀਡਰ ਬੋਲਿਆ ਜਦੋਂ ਮੋਦੀ ਸਟੇਜ ਦੇ ਪਿੱਛੇ ਖੜਾ ਸੀ ਉਹਨੇ ਨਹਿਰੂ ਨੂੰ ਯਾਦ ਕੀਤਾ ਉਹਨੇ ਗਾਂਧੀ ਨੂੰ ਯਾਦ ਕੀਤਾ ਉਹਨੇ ਮਨੁੱਖੀ ਹੱਕਾਂ ਦੀ ਗੱਲ ਕੀਤੀ ਉਹਨੇ ਵਿਅਕਤੀਗਤ ਆਜ਼ਾਦੀਆਂ ਦੀ ਗੱਲ ਕੀਤੀ ਉਹ ਸੁਣਵਾਈ ਸੀ ਇਹਨੂੰ ਵੀ ਅਸੀਂ ਭਾਰਤ ਨੂੰ ਐਂ ਦੇਖਦੇ ਹਾਂ ਅਮਰੀਕਾ ਦੇ ਵਿੱਚ ਧਰਮ ਸੰਸਦ ਹੋਈ ਸੀ 1893 ਚ ਸਵਾਮੀ ਵਿਵੇਕਾਨੰਦ ਦਾ ਉੱਥੇ ਭਾਸ਼ਣ ਆ ਜਿਹੜਾ ਅੱਜ ਵੀ 8ਵੀਂ ਜਮਾਤ ਦੇ ਸਿਲੇਬਸ ਦੇ ਵਿੱਚ ਲੱਗਿਆ ਹੋਇਆ ਇਤਿਹਾਸਕ ਤਕਰੀਰਾਂ ਨੇ ਉਹ ਉਹਨਾਂ ਨੂੰ ਯਾਦ ਨੇ ਵੀ ਭਾਰਤ ਕਿਹਾ ਜਾ ਸੀ ਤੇ ਇਹ ਕਿੱਧਰ ਨੂੰ ਜਾ ਰਿਹਾ ਭਾਰਤ ਉਹ ਨਾਲ ਦੀ ਨਾਲ ਉਹ ਦੇ ਰਹੇ ਨੇ ਤੇ ਇਹ ਗੱਲਾਂ ਨੇ ਜਿਹੜੀਆਂ ਵੀ ਮੰਦੀ ਕਿੱਥੇ ਆ ਬੇਰੁਜ਼ਗਾਰੀ ਕਿੱਥੇ ਆ ਕਾਲਾ ਧਨ ਕਿੱਥੇ ਆ ਇਹ ਸਵਾਲਾਂ ਨੂੰ ਟਾਲਣ ਲਈ ਤਾਂ ਸਾਰੇ ਡਰਾਮੇਬਾਜ਼ੀ ਹੋ ਰਹੀ ਆ ਮਤਲਬ ਡਰਾਮੇਬਾਜ਼ੀ ਨਾ ਕਹੋ ਵੀ ਸਾਡਾ ਧਿਆਨ ਉਹਨਾਂ ਇਸ਼ੂਆਂ ਤੋਂ ਧਲਕਾ ਕੇ ਕਿਸੇ ਹੋਰ ਪਾਸੇ ਕੀਤਾ ਜਾ ਰਿਹਾ ਤੇ ਉਹਨਾਂ ਲੋਕਾਂ ਨੂੰ ਚੁੱਪ ਕਰਾਉਣ ਖਾਤਰ ਵੀ ਆਹ ਦੇਖੋ ਜੀ ਅਸੀਂ ਕਸ਼ਮੀਰ ਜਿੱਤ ਲਿਆ ਆਹ ਦੇਖੋ ਜੀ ਅਸੀਂ ਆਹ ਕਰ ਲਿਆ ਆਹ ਦੇਖੋ ਜੀ ਅਸੀਂ ਆਹ ਕਰ ਲਿਆ ਇਹ ਭਾਰਤ ਦਾ ਧਿਆਨ ਜਿਹੜਾ ਮੁੱਖ ਮੁੱਦਿਆਂ ਤੋਂ ਹਟਾ ਕੇ ਦੂਜੇ ਪਾਸੇ ਲਿਆਉਣਾ ਸਭ ਤੋਂ ਖਤਰਨਾਕ ਗੱਲ ਆ ਜਿਹੜੀ ਮੈਂ ਦੁਬਾਰਾ ਕਹਿਣਾ ਲੋਕਾਂ ਨੂੰ ਉੱਥੇ ਇਹ ਕਹਿਣਾ ਕਿ ਆਹ ਸਰਕਾਰ ਇਹ ਆਪਦੇ ਪੈਰਾਂ ਹੇਠਾਂ ਇਹਨਾਂ ਨੇ ਕੰਡੇ ਬੀਜੇ ਨੇ ਜਦੋਂ ਕੱਲ੍ਹ ਨੇ ਕਿਸੇ ਇਹਨਾਂ ਦੀ ਚੂੜੀ ਮਰੋੜੀ ਨਾ ਫਿਰ ਸਾਰੇ ਝਗਿਆੜਾ ਮਾਰਦੇ ਤੁਹਾਡੇ ਸਾਹਮਣੇ ਦੇਖਿਓ ਆਹ ਦਾਖਲ ਹਾਏ ਦਾਖਲ ਹਾਏ ਦਾਖਲ ਕੰਗ ਸਾਹਿਬ ਤੁਸੀਂ ਕਹਿੰਦੇ ਕਿ ਉਹਨਾਂ ਦੀ ਬਹੁਤ ਗੂੜੀ ਦੋਸਤੀ ਹੈ ਕਿ ਉਹ ਸਾਨੂੰ ਇਰਾਨ ਤੋਂ ਜਿਹੜਾ ਸਸਤਾ ਤੇਲ ਮਿਲਦਾ 2 ਮਹੀਨੇ ਦੇ ਕ੍ਰੈਡਿਟ 'ਤੇ ਮਿਲਦਾ ਸਾਡਾ 10-11% ਤੇਲ ਜਿਹੜਾ ਇਰਾਨ ਤੋਂ ਆ ਰਿਹਾ ਸੀ ਉਹ ਸਾਨੂੰ ਅਲਾਓ ਕਰ ਦੇਣਗੇ ਦੋਸਤੀ ਦੇ ਨਾਤੇ ਉਹਨਾਂ ਨੇ ਬੰਦ ਕਰਾਇਆ ਹੈ ਨਹੀਂ ਨਹੀਂ ਮੈਂ ਹੁਣ ਦੋਸਤੀ ਹੋ ਗਈ ਨਾ ਬਹੁਤ ਯਾਰੀ ਹੋ ਗਈ ਨਾ ਨਵੀਂ ਨਵੀਂ ਯਾਰੀ ਪਈ ਆ ਉਹਦਾ ਕੋਈ ਦੋਸਤੀ ਹੈ ਨਾ ਕਿ ਸਾਡੇ 'ਤੇ ਰੋਕ ਨਹੀਂ ਲਾ ਰਹੇ ਮੈਂ ਕਿਹਾ ਵੀ 2 ਇਸ਼ੂ ਮੈਂ ਉਹ 'ਚ ਗਿਣਾਏ ਆ ਟੈਰਰਿਜ਼ਮ ਅਤੇ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਆਇਆ ਇਨਵੈਸਟਮੈਂਟ ਤੇ ਇੰਡੀਅਨ ਲੋਕ ਜਿਹੜਾ ਡਾਇਸਪੋਰਾ ਉੱਥੇ ਰਹਿੰਦਾ ਹੈ ਉਹਨਾਂ ਦੀ ਇਨਵੈਸਟਮੈਂਟ ਤੇ ਇਹਨਾਂ ਦੀ ਕਾਫੀ ਅੰਡਰਸਟੈਂਡਿੰਗ ਹੈ ਜਿਹੜਾ ਇਰਾਨ ਵਾਲਾ ਇਸ਼ੂ ਆ ਉਹ ਡਿਫਰੈਂਟ ਇਸ਼ੂ ਆ ਉਹ ਵੀ ਆਪਾਂ ਡਿਸਕਸ ਕਰਾਂਗੇ ਇਨਵੈਸਟਮੈਂਟ ਕਿੱਥੇ ਹੋਣੀ ਚਾਹੀਦੀ ਹੈ ਇਨਵੈਸਟਮੈਂਟ ਦੀ ਅੰਡਰਸਟੈਂਡਿੰਗ ਵੀ ਕੰਗ ਸਾਹਿਬ ਵੈਸੇ ਇਹ ਕਹਿ ਜਾਂਦੇ ਜਿਹੜੇ ਉੱਥੇ ਦੇ ਮਾਹਿਰ ਨੇ ਉਹ ਇਹ ਮੰਨਦੇ ਨੇ ਕਿ ਜਿਹੜੇ ਇੰਡੀਅਨ ਡੈਮੋਕ੍ਰੇਟਸ ਨੂੰ ਫੰਡਿੰਗ ਕਰਦੇ ਸੀਗੇ ਕੋਸ਼ਿਸ਼ ਇਹ ਹੋ ਰਹੀ ਹੈ ਵੀ ਉਹ ਵਾਲੀ ਫੰਡਿੰਗ ਜਿਹੜੀ ਹੈਗੀ ਉਹ ਰਿਪਬਲਿਕਨ ਨੂੰ ਮਿਲ ਜਾਵੇ ਤਾਂ ਜੋ ਚੋਣਾਂ ਵਿੱਚ ਉਹਨਾਂ ਨੂੰ ਸਪੋਰਟ ਮਿਲੇ ਬਹਿਰਾਲ ਬਹੁਤ ਸ਼ੁਕਰੀਆ ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸ਼ੁਕਰੀਆ ਮਰਿੰਦਰ ਗਨ ਤੁਹਾਡਾ ਬਹੁਤ ਸ਼ੁਕਰੀਆ ਮਰਿੰਦਰ ਬਾਲੀ ਤੁਹਾਡਾ ਬਹੁਤ ਸ਼ੁਕਰੀਆ ਇਸ ਚਰਚਾ ਵਿੱਚ ਸ਼ਾਮਿਲ ਹੋਣ ਦੇ ਲਈ ਸੋ ਹਾਊਡੀ ਮੋਦੀ ਦਾ ਜਿਹੜਾ ਟਰੰਪ ਕਾਰਡ ਸੀਗਾ ਉਹ ਟਰੰਪ ਕਾਰਡ ਦੀਆਂ ਪਰਤਾਂ ਹੁਣ ਖੁੱਲ ਰਹੀਆਂ ਨੇ ਮੋਦੀ ਮੋਦੀ ਦੇ ਨਾਰੇ ਦੇ ਵਿਚਾਲੇ ਜਿਹੜੀ ਗੱਲਾਂ ਦਬ ਕੇ ਰਹਿ ਜਾਂਦੀਆਂ ਨੇ ਉਹ ਗੱਲਾਂ ਤੇ ਅਸੀਂ ਸਵਾਲ ਜਿਹੜੇ ਸੀਗੇ ਉਹ ਪੁੱਛਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਅੱਜ ਦੇ ਟਰੂ ਦਾ ਪੁਆਇੰਟ ਵਿੱਚ ਇਹਨਾਂ ਹੀ ਇਜਾਜ਼ਤ ਦਿਓ ਧੰਨਵਾਦ